नमस्कार, सत श्री अकाल। तुहाडा सब दा हैलो ग्लोबल पंजाब शो च स्वागत है। अज आपां गल करांगे उस घटना की जिस नूं भारत दी लोकतंत्र दे विच एक काला धब्बा समझा जांदा है। एक घटना है एमरजेंसी की जिस नूं उस वेले दी प्रधानमंत्री इंदिरा गांधी ने अपनी कुर्सी बचाउण खातर मुल्क विच लाया सी। इस 21 महीनों के काले दौर च लोकतंत्र के सारे कायदे कानून अते संस्थावां दीआं धज्जियां उड़ गईआं सन। अज आपां विचारांगे कि 40 साल बाद असी इस घटना तो सही सबक लए ने, कोई सीख लई है। पर उस तो पहलो मैं अज भी दस देवां कि तुसी इस शो नू नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक, ईस्टर्न टाइम जिहड़ा न्यूयॉर्क और टोरंटो च हुंदा वा उस दे मुताबिक शामी 8:30 बजे मंडे तो फ्राइडे लाइव देख सकदे जे। इस शो दे कुछ रिपीट शो भी हुंदे ने जदों तुसीं सिर्फ पुरानी रिकॉर्डिंग ही सुन सकते जे, नवें सवाल जवाब नहीं कर सकते। पुराने शो यूट्यूब ते उपलब्ध ने, तुसीं उत्थे जाके उन्हां नूं देख सकते जे। हुण अज दा मसला, जून 1975 च उस वेले दी प्रधानमंत्री इंदिरा गांधी दी कुर्सी काफ़ी डावांडोल सी। उसने अपनी कुर्सी नूं बचाउण दी खातर 25 जून दी रात नूं मुल्क दे विच अंदरूनी एमरजेंसी लाने का फैसला किया। एग्जैक्टली 40 साल हो गए हैं अते लोकतंत्र दे जदों उन्होंने एमरजेंसी लाई, लोकतंत्र दे सारे अंगों सस्पेंड कर दिता सी। मुजाहरे कर रहे विरोधी लीडरां नूं जेलों च बंद कर दिता सी, जेलों च डक दिता सी अते मनुखी अधिकारां दी परवाह ना करते हुए अपनी और अपने चहेते जिहड़े उन्होंने नाल सी वो सारे अपनी मनमर्जी कर रहे सन। प्रेस ते अखबारां उत्ते भी पाबंदियां उस वेले लगियां होईयां सन। दिखावे वजों एक 20 नुक्ती विकास प्रोग्राम 20-point इकोनॉमिक प्रोग्राम दा ऐलान किया सी उस वेले। उस दौरान इंदिरा गांधी दे बेटे संजय गांधी, जो इस वेले साडे दुनिया दे विच इस वेले नहीं हन साडे नाल, अपने कुछ चहेतियां दे समेत वो उन्हां दिनां दे विच सडनली सुर्खियां दे विच आए सन अते उन्हां फैमिली प्लैनिंग लागू करन दे नां ते लखां लोकां दी जबरी नसबंदी कर दित्ती सी। दिल्ली च सफाई दे बहाने दो इलाकों के खास करके तुर्कमान गेट ते जामा मस्जिद, इन इलाकों च लखां झुग्गियां नूं ढा दिता सी, लोगों नूं बेघर कर दिता सी। इस सब दे नाल समाज दे विच मैनूं याद आ उस वेले हाहाकार मच गई सी, पर बहुत घट लोग एमरजेंसी खिलाफ़ आवाज़ चुकण लई तैयार सन। असल च बहुते लोग तां एमरजेंसी की तारीफ ही करदे उस वेले देखे गए। कुछ जथेबंदियां ने जरूर एमरजेंसी का विरोध किया। मुल्क भर में करीब 1,40,000 लोगों ने गिरफ्तारियां दित्तियां। इत्थे मनना पऊ कि पंजाब दी अते खास करके अकाली दल दी इस वेले एक अहम भूमिका सी। अकाली दल ने एक वाकई एक अहम भूमिका निभाई। करीब 40,000 सिखां ने, वेखो 2% आबादी आ सिखां दी मुल्क दे विच, पर फिर भी 40,000 सिखां ने उस वेले गिरफ्तारियां दित्तियां। टोटल गिरफ्तारियां 1,40,000, उस 40,000 सिर्फ जिहड़ा अकाली दल ने जिहड़ी एजुटेशन की सी उस दे तहत ये गिरफ्तारियां हुई। शायद लोकतंत्र की बहाली वास्ते सिखां दी इस कुरबानी और मेरे हिसाब नाल इस जज्बे का सही कदर जिहड़ा वा वो हाली तक नहीं पिया। हुण 40 साल इस वाक्य नूं हो गया, तुहानूं लगदा वा भी इस जिहड़ी घटना वा इहदे तों असीं कोई सही सबक लए आ? की लगदा वा तुहानूं कि इह हाली भी एमरजेंसी जिहड़ी आ अज कल दे दौर दे विच एमरजेंसी लग सकदी आ? इहदे ते मैं तुहाडे विचार जानना चाहुंदा वा, क्योंकि 40 साल इस वाक्य नूं हो गए आ। सो आपां सारे एक तरीके नाल इत्थे इस मसले ते इंट्रोस्पैक्शन कर सकदे हां। इस मसले ते मैनूं इक ईमेल भी आई है, क्योंकि मैं कल अनाउंस कीता सी भी अज असीं आ मसला जिहड़ा वा इहदे ते डिस्कशन करांगे। जतिंदर सिंह सिमी वैली तों उन्होंने कहा वा कि एमरजेंसी एक जिहड़ी सी इह एक तरीके की गलती सी। इनफैक्ट उन्होंने कहा वा कि जे इंदिरा गांधी अज हुंदे ते शायद वह मन जांदे कि मेरे तों इह बहुत वड्डी गलती हो गई आ, और उन्हां नूं चाहिदा सी कि कुछ दिन बाद एमरजेंसी नूं चुक देना चाहिदा सी। जे चुक देंदे तो उहदा बहुत उन्हां नूं फायदा हो सकदा सीगा। शुरू दे विच इह जरूर होया, समाज दे विच अनुशासन होया, डिसिप्लिन मिलिया, गरीबां जिन्हां दी कोई होर कोई सुनवाई नहीं सी करदा उन्हां दी सुनवाई जरूर शुरू होई, पर उस तों बाद लोकी जिहड़े आ इस तों तंग होणे शुरू हो गए।
ਜਤਿੰਦਰ ਸਿੰਘ ਦਾ ਕਹਿਣਾ ਵਾ ਵੀ ਅੱਜ ਵੀ ਕੋਈ ਬਹੁਤਾ ਉਸ ਜ਼ਮਾਨੇ ਤੋਂ ਬਾਅਦ ਕੋਈ ਫਰਕ ਨਹੀਂ ਹੈ ਔਰ ਹਾਲੀ ਵੀ ਲੋਕ ਜਿਹੜੇ ਆ ਉਹ ਬਿਨਾਂ ਸੋਚੇ ਸਮਝੇ ਵੋਟ ਪਾ ਦਿੰਦੇ ਆ ਔਰ ਜਿਹੜੇ ਇਹੋ ਜਿਹੇ ਲੋਕਤੰਤਰ ਜਿਹੜੇ ਲੋਕ ਬਿਲੀਵ ਨਹੀਂ ਕਰਦੇ ਉਹਨਾਂ ਦੀ ਜਿਹੜੀ ਆ ਸਥਿਤੀ ਆ ਉਹ ਹੋਰ ਸਟਰੈਂਥਨ ਇਸ ਸਭ ਦੇ ਨਾਲ ਹੋ ਜਾਂਦੀ ਹੈ। ਕੁਝ ਕਾਲਰ ਸਾਡੇ ਨਾਲ ਆਲਰੇਡੀ ਜੁੜ ਗਏ ਆ, ਉਹ ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ, ਮੈਂ ਕਸ਼ਮੀਰਾ ਸਿੰਘ ਝੂਟੀ ਬੋਲਦਾ ਯੂਬਾ ਸਿਟੀ ਤੋਂ। ਹਾਂਜੀ ਕਸ਼ਮੀਰਾ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਹਾਂ ਜੀ ਸੰਧੂ ਸਾਹਿਬ, ਗੱਲ ਇਸ ਤਰ੍ਹਾਂ ਆ, ਪਹਿਲੀ ਤਾਂ ਗੱਲ ਜਿਹੜੇ ਜਦੋਂ ਇਲੈਕਸ਼ਨ ਹੁੰਦੀ ਆ ਨਾ, ਇਹਨਾਂ ਨੂੰ ਵਾਅਦੇ ਜਿਹੜੇ ਆ ਨਾ ਉਹ ਢੰਗ ਜਿਹੜੇ ਕਰਨੇ ਚਾਹੀਦੇ ਆ ਜੀ। ਜਦੋਂ ਇਹ ਵਾਅਦੇ ਵਾਧੂ ਕਰ ਲੈਂਦੇ ਆ ਤੇ ਉਹਨਾਂ ਨੂੰ ਫਿਰ ਇੰਪਲੀਮੈਂਟ ਨਹੀਂ ਕਰ ਸਕਦੇ ਤਾਂ ਲੋਕੀ ਰੌਲਾ ਪਾਉਂਦੇ ਆ, ਤੇ ਇੰਦਰਾ ਨਾਲ ਵੀ ਉਹੀ ਹੋਇਆ ਸੀ। ਤੇ ਦੂਸਰੀ ਗੱਲ, ਇੰਦਰਾ ਦੀ ਆਪਣੀ ਸੀਟ ਵੀ ਖਤਮ ਹੋ ਗਈ ਸੀ, ਕੋਰਟ ਨੇ ਕਰ ਦਿੱਤੀ ਸੀ ਜੀ, ਤੇ ਉਹਨੂੰ ਆਪਣਾ ਭਵਿੱਖ ਜਿਹੜਾ ਅਗਲੀ ਇਲੈਕਸ਼ਨ ਚ ਮਾੜਾ ਦਿਖਾਈ ਦਿੰਦਾ ਸੀ, ਤੇ ਹੁਣ ਫਿਰ ਆਪਣੇ ਬੇਟੇ ਦੇ ਨਾਲ ਸਲਾਹ ਕਰਕੇ ਤਾਂ ਐਮਰਜੈਂਸੀ ਲਾ ਦਿੱਤੀ, ਐਮਰਜੈਂਸੀ ਦਾ ਥੋੜਾ ਉਲਟ ਹੋਰ ਅਸਰ ਹੋ ਗਿਆ ਤੇ ਅਗਲੀ ਇਲੈਕਸ਼ਨ ਜਿਹੜੀ ਸੀ 21 ਮਹੀਨੇ ਬਾਅਦ ਉਹ ਹਾਰ ਗਈ ਜੀ। ਤੇ ਫੇਰ ਇਹ ਪਾਵਰ ਚ ਆਈ ਤਾਂ ਫੇਰ ਵੀ ਇਹ ਸਮਝਦਾਰੀ ਤੋਂ ਕੰਮ ਨਹੀਂ ਲਿਆ। ਓਕੇ, ਉਹ ਵੀ ਜਦੋਂ ਆਨੰਦਪੁਰ ਸਾਹਿਬ ਦਾ ਮਤਾ ਆਇਆ ਸੰਧੂ ਸਾਹਿਬ, ਇਹਨੂੰ ਲਾਗੂ ਕਰਨ ਦੀ ਬਜਾਏ ਜੋ ਜੋ ਕੀਤਾ ਤੁਹਾਡੇ ਸਾਹਮਣੇ ਆ, ਆਪ ਵੀ ਨਹੀਂ ਰਹੀ, ਸਿੱਖਾਂ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ ਜੀ। ਮੈਂ ਤਾਂ ਕਹਿੰਦਾ ਜਿਹੜੇ ਰਾਜੇ ਹੁੰਦੇ ਆ ਜਾਂ ਜੋ ਵੀ ਲੀਡਰ ਹੁੰਦੇ ਆ, ਇਹਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ ਆ, ਹਿਊਮਨ ਰਾਈਟਸ ਦਾ ਵੀ ਖਿਆਲ ਰੱਖਣਾ ਚਾਹੀਦਾ ਆ। ਕਸ਼ਮੀਰਾ ਸਿੰਘ ਜੀ, ਤੁਹਾਨੂੰ ਲੱਗਦਾ ਵਾ, ਤੁਹਾਨੂੰ ਲੱਗਦਾ ਵਾ ਵੀ ਹੁਣ ਵੀ ਐਮਰਜੈਂਸੀ ਵਰਗੇ ਹਾਲਾਤ ਕਦੀ ਜੇ ਬਣੇ ਤੇ ਐਮਰਜੈਂਸੀ ਲੱਗ ਸਕਦੀ ਆ? ਸੰਧੂ ਸਾਹਿਬ ਬਿਲਕੁਲ ਸਹੀ ਗੱਲ ਹੈ, ਦੇਖੋ ਮੋਦੀ ਸਾਹਿਬ ਨੇ ਵੀ ਉਹੋ ਹੀ ਨਾਰਾ ਦਿੱਤਾ ਜਿੱਦਾਂ ਇੰਦਰਾ ਗਾਂਧੀ ਨੇ ਨਾਰਾ ਦਿੱਤਾ ਸੀ, ਇੰਦਰਾ ਲਿਆਓ ਗਰੀਬੀ ਭਜਾਓ, ਮੋਦੀ ਲਾਓ ਗਰੀਬੀ ਭਜਾਓ। ਮੋਦੀ ਨੇ ਵੀ ਬੜੇ ਵੱਡੇ ਵਾਅਦੇ ਕੀਤੇ ਆ ਤੇ ਉਹ ਇੰਪਲੀਮੈਂਟੇਸ਼ਨ ਵੀ ਨਹੀਂ ਕਰ ਸਕਣੇ, ਲੋਕਾਂ ਚ ਹੁਣੇ ਰੌਲਾ ਰੌਪਾ ਪੈਣ ਲੱਗ ਪਿਆ ਆ। ਇਹ ਗੱਲਾਂ ਮਾੜੀਆਂ ਹੁੰਦੀਆਂ, ਵਾਅਦੇ ਉਨੇ ਹੀ ਕਰਨੇ ਚਾਹੀਦੇ ਜਿਹੜੇ ਇਹ ਪੂਰੇ ਕਰ ਸਕਣ, ਨਹੀਂ ਤਾਂ ਗਾਂਹ ਖਰਾਬੀ ਆਉਂਦੀ ਆ ਸੰਧੂ ਸਾਹਿਬ। ਸੋ ਵਾਅਦੇ ਉਹ ਕਰਨੇ ਚਾਹੀਦੇ ਜਿਹੜੇ ਪੂਰੇ ਕਰ ਸਕਣ, ਔਰ ਹਾਲੀ ਵੀ ਉਹੋ ਜਿਹੇ ਹਾਲਾਤ ਕਦੀ ਨਾ ਕਦੀ ਬਣ ਸਕਦੇ ਆ, ਕਿਉਂਕਿ ਸਾਡੇ ਕਈ ਲੋਕ ਜਿਹੜੇ ਆ ਉਹ ਲੋਕਤੰਤਰ ਦੇ ਵਿੱਚ, ਸਹੀ ਲੋਕਤੰਤਰ ਦੇ ਵਿੱਚ ਬਿਲੀਵ ਨਹੀਂ ਕਰਦੇ। ਬਹੁਤ ਬਹੁਤ ਮਿਹਰਬਾਨੀ। ਇੱਕ ਹੋਰ ਸਾਡੇ ਨਾਲ ਕਾਲਰ ਜਿਹੜੇ ਆ ਇਸ ਵੇਲੇ ਜੁੜੇ ਆ, ਦੇਖਦੇ ਆ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਮਸ਼ੇਰ ਸਿੰਘ ਲਾਸ ਏਂਜਲਸ ਤੋਂ ਬੋਲਦਾ ਜੀ। ਹਾਂਜੀ ਹਾਂਜੀ ਸ਼ਮਸ਼ੇਰ ਸਿੰਘ ਜੀ, ਦੱਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਕੀ ਦੁਬਾਰਾ ਵੀ ਐਮਰਜੈਂਸੀ ਵਰਗੇ ਮਾਹੌਲ ਉਹੋ ਜਿਹਾ ਮਾਹੌਲ ਬਣ ਸਕਦਾ? ਕਈ ਦਿਨਾਂ ਤੋਂ ਮੈਂ ਅਡੀਕ ਕਰ ਰਿਹਾ ਸੀਗਾ ਵੀ ਇਹ ਵਿਸਾ ਲਿਆਉਣਾ ਚਾਹੀਦਾ ਜੀ ਜੀ। ਸੋ ਤੁਹਾਨੂੰ ਵਧਾਈ ਆ ਵੀ ਤੁਸੀਂ ਅੱਜ ਲੈ ਕੇ ਆਉਂਦਾ। ਦੇਖੋ ਜੀ, ਤੁਸੀਂ ਐਮਰਜੈਂਸੀ ਬਾਰੇ ਜਿਹੜੀ ਗੱਲ ਦੱਸੀ ਆ, ਮੈਂ ਉਹ ਨਹੀਂ ਰਿਪੀਟ ਕਰਾਂਗਾ, ਮੈਂ ਇਹ ਦੱਸਾਂਗਾ ਵੀ ਇਹ ਐਮਰਜੈਂਸੀ ਕਿਉਂ ਲੱਗੀ ਜੀ। 12 ਜੂਨ ਨੂੰ ਜਦੋਂ ਇਲਾਹਾਬਾਦ ਕੋਰਟ ਨੇ ਸ੍ਰੀਮਤੀ ਇੰਦਰਾ ਗਾਂਧੀ ਦੀ ਜਿਹੜੀ ਲੋਕ ਸਭਾ ਦੀ ਚੋਣ ਸੀ ਉਹ ਤੋਂ ਅਨਸਿਸਟਿਡ ਕਰ ਦਿੱਤਾ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਜਿੱਤੀ ਗਈ ਆ ਜੀ ਜੀ। ਹਾਲਾਂਕਿ ਇਹ ਗੱਲ ਤਾਂ ਇਹ ਬਣਦੀ ਸੀ ਵੀ ਸ੍ਰੀਮਤੀ ਇੰਦਰਾ ਗਾਂਧੀ ਨੂੰ ਉਸੇ ਟਾਈਮ ਅਸਤੀਫਾ ਦੇਣਾ, ਅਖਲਾਕੀ ਤੌਰ 'ਤੇ ਅਸਤੀਫਾ ਦੇਣਾ ਬਣਦੇ। ਚਲੋ ਉਹਨੇ ਨਹੀਂ ਦਿੱਤਾ ਅਸਤੀਫੇ ਦੀ ਬਜਾਏ, ਉਹਨੇ ਸਾਰੇ ਮੁਲਕ ਨੂੰ ਐਮਰਜੈਂਸੀ ਦੀ ਭੱਠੀ ਝੋਕਤਾ। ਚਲੋ ਇਹ ਤਾਂ ਗੱਲ ਹੋਈ, ਹੁਣ ਇਹਦੇ ਆਸਰ ਇੱਕ ਦੋ, ਮੈਂ ਦੋ ਲੈਣਾ ਚੀ ਦੱਸਦਾ ਗਾ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਆਪ ਹੀ ਦੱਸਿਆ ਕਿ ਵੀ ਪੰਜਾਬ ਨੇ ਸਭ ਤੋਂ ਵੱਡਾ ਹਿੰਦੁਸਤਾਨ 'ਚੋਂ ਵਿਰੋਧ ਐਮਰਜੈਂਸੀ ਦਾ ਕੀਤਾ, ਔਰ ਪੰਜਾਬ ਨੇ ਉਹਦਾ ਖਮਿਆਜਿਆ ਵੀ ਭੁਗਤਣਾ ਪਿਆ ਸ੍ਰੀਮਤੀ ਇੰਦਰਾ ਗਾਂਧੀ ਵੱਲੋਂ। ਇਸੇ ਚਿੜ ਦੇ ਵਿੱਚ ਸ੍ਰੀਮਤੀ ਇੰਦਰਾ ਗਾਂਧੀ ਨੇ ਪੰਜਾਬ ਦੇ ਪਾਣੀਆਂ ਦੀ ਕਾਣੀ ਵੰਡ ਕੀਤੀ ਅਤੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਉਹ ਵੀ ਇਸੇ ਕੜੀ ਦਾ ਹੀ ਨਤੀਜਾ ਨਿਕਲਿਆ। ਥੈਂਕ ਯੂ ਵੈਰੀ ਮੱਚ। ਮਿਹਰਬਾਨੀ ਸ਼ਮਸ਼ੇਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ। ਮੇਰਾ ਆਪਣਾ ਖਿਆਲ ਹੈ ਕਿ ਜਿਸ ਤਰ੍ਹਾਂ ਦੀਆਂ ਐਮਰਜੈਂਸੀ ਦੇ ਖਿਲਾਫ ਚੈੱਕਸ ਸਾਨੂੰ ਕਾਨੂੰਨੀ ਤੌਰ 'ਤੇ ਲਿਆਉਣੀਆਂ ਚਾਹੀਦੀਆਂ ਸਨ, ਉਹ ਹਾਲੇ ਵੀ ਨਹੀਂ ਲਿਆਂਦੀਆਂ ਗਈਆਂ। ਇਹਨਾਂ ਬਾਰੇ ਆਪਾਂ ਹੁਣੇ ਗੱਲ ਕਰਦੇ ਹਾਂ ਵੀ ਕਿਹੜੀਆਂ ਚੈੱਕਸ ਹੋ ਸਕਦੀਆਂ ਵਾ ਜਿਹੜੀਆਂ ਹੁਣ ਤੱਕ ਨਹੀਂ ਲਿਆਂਦੀਆਂ ਗਈਆਂ। ਉਸ ਤੋਂ ਪਹਿਲਾਂ ਜਿਹੜੇ ਸਾਡੇ ਨਾਲ ਕਾਲਰ ਜੁੜੇ ਆ ਉਹ ਉਹਨਾਂ ਦੇ ਵਿਚਾਰ ਜਿਹੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹੈਲੋ ਹੈਲੋ ਹੈਲੋ, ਹਾਂਜੀ ਹਾਂਜੀ, ਤੁਹਾਡੀ ਆਵਾਜ਼ ਆ ਰਹੀ ਜੀ, ਤੁਸੀਂ ਔਨ ਏਅਰ ਜੇ, ਦੱਸੋ ਕੀ ਵਿਚਾਰ ਰੱਖਣੇ ਚਾਹੁੰਦੇ ਜੇ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਬੇਨਤੀ ਇਹ ਆ ਜੀ, ਉਦੋਂ ਵੀ ਰਾਜਨੀਤਿਕ ਖੇਡ ਖੇਡੀ ਗਈ, ਇਹ ਉਹਨਾਂ ਨੇ ਐਮਰਜੈਂਸੀ ਦੇ ਲਾਉਣ ਤੋਂ ਪਹਿਲਾਂ ਅਸਤੀਫਾ ਲਿਖ ਦਿੱਤਾ ਸੀ ਤੇ ਕੁਝ ਉਹਦੇ ਝੋਲੀ ਚੁੱਕਾਂ ਤੇ ਕੁਝ ਉਹਦੇ ਮੁੰਡੇ ਦੀ ਬੇਵਸੀ ਤੋਂ ਬਾਹਰ ਹੋ ਗਈ ਤੇ ਉਹਨੂੰ ਇਹ ਐਮਰਜੈਂਸੀ ਲਵਾ ਦਿੱਤੀ। ਤੇ ਅੱਜ ਵੀ ਹੁਣ ਉਹੋ ਹੀ ਦੌਰ ਚੱਲਣ ਡਿਆ ਜਿੰਨਾ ਸੰਸਾਰ ਹੋ ਗਿਆ, ਖਾਸ ਕਰਕੇ ਪੰਜਾਬ ਨੇ ਦੱਸ ਹੀ ਗਏ ਮੇਰੇ ਵੀਰ
ਉਦੋਂ ਵੀ ਲੀਡਰਾਂ ਦੀ ਪਾਟੋ ਧਾੜ ਦਾ ਸਾਰਾ ਨੁਕਸਾਨ ਹੋਇਆ। ਮੈਂ ਪੜ੍ਹ ਰਿਹਾ ਸੀ ਜਿਹੜੇ ਉਸ ਟਾਈਮ ਦੇ ਮੇਨ ਲੀਡਰ ਸੀਗੇ ਉਹਨਾਂ ਨੂੰ ਸੱਦਿਆ ਸ਼੍ਰੀਮਤੀ ਇੰਦਰਾ ਗਾਂਧੀ ਨੇ ਵੀ ਉਹ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਲੈਂਦੀਆਂ ਕੋਈ ਆਹ ਵਿਚਾਰ ਕਰੀਏ ਤੇ ਬਾਦਲ ਸਾਹਿਬ ਨਹੀਂ ਮੰਨੇ ਤੇ ਉਹ ਸਾਰਾ ਜੋਖਮ ਅੱਜ ਤੱਕ ਚੱਲੀ ਜਾਣ ਡੇ ਆ। ਤੇ ਜਿਹੜਾ ਅਗਲਾ ਸਵਾਲ ਆ ਗਿਆ ਵੀ ਐਮਰਜੈਂਸੀ ਦਾ ਹੁਣ ਤੱਕ ਕੀ ਅਸਰ ਆ ਜੀ, ਤੇ ਉਦੋਂ ਵੀ ਪੱਤਰਕਾਰੀ ਜਿਹੜੀ ਆ ਉਹਦੇ ਤੇ ਕਲਮ ਫੇਰ ਦਿੱਤੀ ਗਈ, ਸੰਗੀਆਂ ਘੁੱਟ ਦਿੱਤੀਆਂ ਗਈਆਂ, ਆਪਣੇ ਸਭ ਤੋਂ ਮੇਨ ਜਿਹੜੇ ਆਪਣੇ ਹੈਗੇ ਪੱਤਰਕਾਰ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਗਿਆ ਤੇ ਅੱਜ ਹੁਣ ਉਸੇ ਪੱਤਰਕਾਰਾਂ ਦੇ ਕਲ ਘੁੱਟ ਕੇ ਤੇ ਜੀਂਦੇ ਜਲਾਇਆ ਜਾਣ ਡਿਆ ਜਿਹੜੇ ਕੋਈ ਆਵਾਜ਼ ਉਠਾਉਂਦੇ ਆ ਜੀ। ਤੇ ਇਸੇ ਪਾਰਟੀ ਦੇ ਮੇਨ ਜਿਹੜਾ ਅਡਵਾਨੀ ਸਾਹਿਬ ਆ ਉਹਨਾਂ ਨੇ ਡਿਕਲੇਅਰ ਕੀਤਾ ਵੀ ਇਹ ਐਮਰਜੈਂਸੀ ਉਹਦੇ ਵਰਗੀ ਆ, ਕੁਝ ਬੰਦਿਆਂ ਦੇ ਹੱਥ ਰਾਜ ਪਾ ਗਿਆ, ਉਹ ਜੋ ਮਰਜ਼ੀ ਕਾਇਦੇ ਕਾਨੂੰਨ ਨੂੰ ਗਲਤ ਢੰਗ ਨਾਲ ਵਰਤ ਰਹੇ ਆ ਤੇ ਲੋਕਾਂ ਨੇ ਜਿਹੜੇ ਵਾਅਦੇ ਕੀਤੇ ਉਹ ਕੋਈ ਵੀ ਨੀ ਪੂਰਾ ਹੋ ਰਿਹਾ ਤੇ ਲੋਕ ਬਹੁਤ ਦੁਖੀ ਨੇ, ਆਤਮ ਹੱਤਿਆ ਕਰ ਰਹੇ ਆ, ਜਵਾਨ ਸੜਕਾਂ ਤੇ ਫਿਰ ਰਹੇ ਆ, ਕਿਸਾਨ ਆਤਮ ਹੱਤਿਆ ਕਰ ਰਹੇ ਆ ਤੇ ਬੜਾ ਮਾੜਾ ਹਾਲ ਆ। ਸੋ ਪ੍ਰਗਟ ਜੀ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਉਦੋਂ ਵੀ ਜਿਹੜਾ ਆਮ ਆਦਮੀ ਆ ਉਹਦੀ ਕਾਫੀ ਮਾੜੀ ਹਾਲਤ ਸੀ ਤੇ ਇਸ ਵੇਲੇ ਵੀ ਉਹੀ ਹਾਲ ਆ। ਸੋ ਇਸ ਕਰਕੇ ਉਹੋ ਜਿਹੇ ਹਾਲਾਤ ਕਈ ਵਾਰ ਦੁਬਾਰਾ ਬਣ ਵੀ ਸਕਦੇ ਆ ਔਰ ਸਾਨੂੰ ਇਹਦੇ ਵਾਸਤੇ ਚੁਕੰਨਾ ਰਹਿਣਾ ਪਊਗਾ। ਇੱਕ ਹੋਰ ਸੱਜਣ ਨੇ ਸਾਡੇ ਨਾਲ, ਉਹਨਾਂ ਦੇ ਵੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹੈਲੋ, ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹਰਿੰਦਰ ਸਿੰਘ ਬੀਸਲਾ ਬੋਲ ਰਿਹਾ ਜੀ, ਲੋਸ ਏਂਜਲਸ ਤੋਂ। ਹਾਂਜੀ ਹਾਂਜੀ ਹਰਿੰਦਰ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਅਸੀਂ ਐਮਰਜੈਂਸੀ ਦੀ ਗੱਲ ਕਰ ਰਹੇ ਹਾਂ ਜਿਹੜੀ 40 ਸਾਲ ਪਹਿਲਾਂ ਲੱਗੀ ਸੀ। ਕੀ ਇਸ ਵੇਲੇ ਹੁਣ ਹਾਲਾਤ ਵੱਖਰੇ ਨੇ? ਕੀ ਉਹੋ ਜਿਹਾ ਜਿਹੜਾ ਦੌਰ ਆ ਦੁਬਾਰਾ ਆ ਸਕਦਾ ਵਾ? ਪਹਿਲੀ ਤਾਂ ਗੱਲ ਇਹ ਆ ਜੀ ਵੀ ਜਿਸ ਵੇਲੇ 1975 ਦੇ ਵਿੱਚ ਐਮਰਜੈਂਸੀ ਲੱਗੀ ਆ ਜੀ, ਮੈਂ ਉਸ ਵੇਲੇ ਮੈਟ੍ਰਿਕ ਕਰਕੇ ਕਾਲਜ ਦੇ ਵਿੱਚ ਗਿਆ ਸੀ ਜੀ, 11ਵੀਂ ਦੇ ਵਿੱਚ ਜੀ। ਔਰ ਦੂਜਾ ਇਹ ਆ ਵੀ ਸਾਡਾ ਆਪਣਾ ਪਰਿਵਾਰ ਵੀ ਜਿਹੜਾ ਉਹ ਉਸ ਐਮਰਜੈਂਸੀ ਤੋਂ ਇਸ ਢੰਗ ਨਾਲ ਅਫੈਕਟਡ ਰਿਹਾ ਕਿ ਮੇਰੇ ਪਿਤਾ ਜੀ ਉਸ ਵੇਲੇ ਪੂਰੀ ਐਮਰਜੈਂਸੀ ਦੌਰਾਨ ਜਿਹੜੇ ਉਹ ਜੇਲ੍ਹ 'ਚ ਰਹੇ। ਉਹ ਐਮਰਜੈਂਸੀ ਦੌਰਾਨ ਜੇਲ੍ਹ 'ਚ ਰਹੇ, ਇਹਦਾ ਮਤਲਬ ਉਸ ਵੇਲੇ ਜਿਹੜੀ ਅਕਾਲੀ ਦਲ ਨੇ ਐਜੀਟੇਸ਼ਨ ਲਾਂਚ ਕੀਤੀ ਸੀ ਉਹਦਾ ਹਿੱਸਾ ਸੀ ਉਹ? ਅਕਾਲੀ ਦਲ ਦਾ ਨਹੀਂ ਹਿੱਸਾ ਜੀ, ਉਹ ਤਾਂ 1947 ਤੋਂ ਪਹਿਲਾਂ ਹੀ ਕਮਿਊਨਿਸਟ ਪਾਰਟੀ ਦੇ ਨਾਲ ਸੰਬੰਧਿਤ ਸੀਗੇ। ਮਤਲਬ ਅਕਾਲੀ ਦਲ ਤੇ ਕੁਝ ਹੋਰ ਜਥੇਬੰਦੀਆਂ ਨੇ ਜਿਹੜੀਆਂ ਗ੍ਰਿਫਤਾਰੀਆਂ ਦਿੱਤੀਆਂ ਉਹਦੇ ਵਿੱਚ ਉਹ ਸ਼ਾਮਿਲ ਸਨ। ਮੈਂ ਕਿਹਾ ਅਕਾਲੀ ਦਲ ਤੇ ਕੁਝ ਹੋਰ ਜਥੇਬੰਦੀਆਂ ਸਿਆਸੀ ਪਾਰਟੀਆਂ ਨੇ ਜਿਹੜੀਆਂ ਗ੍ਰਿਫਤਾਰੀਆਂ ਦਿੱਤੀਆਂ ਉਹਦਾ ਹਿੱਸਾ ਹੋਣਗੇ ਉਹ? ਨਹੀਂ, ਉਹਨਾਂ ਨੂੰ ਤਾਂ ਜੀ ਜਿਸ ਵੇਲੇ ਹੈ ਨਾ ਐਮਰਜੈਂਸੀ ਐਲਾਨ ਹੋਈ, ਜਿਹਨਾਂ ਨੂੰ ਉਹਨਾਂ ਨੇ ਵੈਸੇ ਹੀ ਘਰਾਂ ਤੋਂ ਚੱਕ ਲਿਆ ਉਹਨਾਂ ਦੇ ਵਿੱਚ ਸ਼ਾਮਿਲ ਸੀ। ਓਕੇ ਓਕੇ। ਤੇ ਦੂਜਾ ਇਹ ਵੀ ਸਾਰੀਆਂ ਜਿੰਨੀਆਂ ਮਤਲਬ ਲੋਕਾਂ ਦੀਆਂ ਗੱਲ, ਸਾਡੇ ਨਾਲ ਤਾਂ ਇਹ ਹੋਇਆ ਕਿ ਜਿੰਨਾ ਚਿਰ ਅਸੀਂ ਕਾਲਜ ਦੇ ਵਿੱਚ ਪੜ੍ਹੇ, ਐਮਰਜੈਂਸੀ ਲੱਗਣ ਤੋਂ ਬਾਅਦ ਨਾ ਸਾਡੀ ਕੋਈ ਕਾਲਜ ਦੀ ਇਲੈਕਸ਼ਨ ਹੋ ਸਕੀ, ਨਾ ਕੋਈ ਹੋਰ ਗਤੀਵਿਧੀਆਂ ਹੋ ਸਕੀਆਂ, ਇੰਨਾ ਸਾਰਾ ਕੁਛ ਜ਼ਿੰਦਗੀ ਰੁਕ ਗਈ ਸੀ ਜੀ। ਤੇ ਉਹ ਜਿਹੜੇ ਹੈ ਨਾ ਮਤਲਬ ਐਮਰਜੈਂਸੀ ਵਾਲੇ 2 ਸਾਲ ਆ, ਉਹਨਾਂ ਨੇ ਸਾਡੀ ਸਟੂਡੈਂਟ ਲਾਈਫ ਨੂੰ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਜੀ। ਤੇ ਜੇ ਗੱਲ ਕਰੀਏ ਹੁਣ, ਮੈਨੂੰ ਲੱਗਦਾ ਕਿ ਹਾਲਾਤ ਸ਼ਾਇਦ ਹੁਣ ਐਮਰਜੈਂਸੀ ਵਰਗੀ ਗੱਲ ਤਾਂ ਨਾ ਹੋ ਸਕੇ ਹੁਣ ਕਦੇ ਵੀ ਜੀ, ਕਿਉਂਕਿ ਲੋਕਾਂ ਦੇ ਵਿੱਚ ਜਿਹੜੀ ਅਵੇਅਰਨੈਸ ਆ ਜਾਂ ਇੰਨੀ ਆ ਚੁੱਕੀ ਆ, ਚਾਹੇ ਅਡਵਾਨੀ ਉਹਨਾਂ ਨੇ ਕਿਹਾ ਵੀ ਹਾਲੇ ਵੀ ਉੱਦਾਂ ਦੀ ਗੱਲ ਹੋ ਸਕਦੀ ਆ, ਪਰ ਮੈਨੂੰ ਲੱਗਦਾ ਕਿ ਐਮਰਜੈਂਸੀ ਲਾਉਣੀ ਤਾਂ ਸ਼ਾਇਦ ਬੜੀ ਮੁਸ਼ਕਲ ਹੋ ਜਾਵੇ ਜੀ। ਹਰਿੰਦਰ ਜੀ ਬਹੁਤ ਬਹੁਤ ਧੰਨਵਾਦ। ਹਰਿੰਦਰ ਸਿੰਘ ਬਿਸਵਾ ਦਾ ਖਿਆਲ ਹੈ ਕਿ ਐਮਰਜੈਂਸੀ ਵਰਗੀ ਲਾਉਣ ਵਾਲੀ ਗੱਲ ਤਾਂ ਸ਼ਾਇਦ ਮੁਸ਼ਕਲ ਆ, ਪਰ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਜਿਹੋ ਜਿਹੇ ਚੈੱਕ ਸਾਨੂੰ ਲਿਆਉਣੇ ਚਾਹੀਦੇ ਸੀਗੇ ਐਮਰਜੈਂਸੀ ਦੇ ਖਿਲਾਫ, ਉਹ ਅਸੀਂ ਨਹੀਂ ਲਿਆਉਂਦੇ ਗਏ। ਸਾਡੇ ਸੰਵਿਧਾਨ ਦੇ ਵਿੱਚ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਤਾਂ ਹੈ, ਲੇਕਿਨ ਅਮੈਰੀਕਾ ਵਾਂਗੂ ਪ੍ਰੈਸ ਵਾਸਤੇ ਕੋਈ ਵੱਖਰੀ ਅਤੇ ਸਪਸ਼ਟ ਆਜ਼ਾਦੀ ਦੀ ਧਾਰਾ ਜਿਹੜੀ ਪ੍ਰੈਸ ਵਾਸਤੇ ਅਮੈਰੀਕਾ 'ਚ ਜਿਹੜਾ ਪਹਿਲਾ ਸੋਧ ਹੈ ਕਾਨੂੰਨ ਦੇ ਵਿੱਚ ਸੰਵਿਧਾਨ ਦੇ ਵਿੱਚ, ਉਹ ਪ੍ਰੈਸ ਦੀ ਫਰੀਡਮ ਬਾਰੇ ਆ। ਸੋ ਉਹੋ ਜਿਹੀ ਸਾਡੇ ਇੱਥੇ ਪ੍ਰੈਸ ਦੀ ਆਜ਼ਾਦੀ ਦੀ ਧਾਰਾ ਸਾਡੇ ਸੰਵਿਧਾਨ ਦੇ ਵਿੱਚ ਨਹੀਂ। ਇਸੇ ਤਰ੍ਹਾਂ ਹੀ ਪ੍ਰੀਵੈਂਟਿਵ ਡਿਟੈਂਸ਼ਨ ਰਾਹੀਂ ਸਰਕਾਰਾਂ ਆਪਣੇ ਵਿਰੋਧੀਆਂ ਨੂੰ ਨਜ਼ਰਬੰਦ ਕਰ ਸਕਦੀਆਂ ਵਾ। ਇਸ ਬਾਬਤ ਮੈਨੂੰ ਯਾਦ ਆ ਜਿਹੜੀ ਸੋਧ 1978 'ਚ ਲਿਆਂਦੀ ਗਈ ਸੀ ਜਦੋਂ ਜਨਤਾ ਸਰਕਾਰ ਸੀ ਉੱਥੇ, ਉਹ ਹਾਲੇ ਤੱਕ ਲਾਗੂ ਨਹੀਂ ਹੋਈ। ਇਹ ਵੀ ਦੇਖਿਆ ਗਿਆ ਕਿ ਸਰਕਾਰਾਂ ਮੁਜ਼ਾਹਰਿਆਂ ਦੇ ਖਿਲਾਫ ਕਾਨੂੰਨ ਲਿਆਉਣ ਵਾਸਤੇ ਉਤਾਵਲੀਆਂ ਰਹਿੰਦੀਆਂ ਵਾ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ 'ਚ ਵੀ ਇਸ ਬਾਰੇ ਇੱਕ ਕਾਨੂੰਨ ਲਿਆਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਕਾਨੂੰਨ ਹੈ ਦੀ ਪੰਜਾਬ ਪ੍ਰੀਵੈਂਸ਼ਨ ਆਫ ਡੈਮੇਜ ਟੂ ਪਬਲਿਕ ਐਂਡ ਪ੍ਰਾਈਵੇਟ ਪ੍ਰੋਪਰਟੀਜ਼ ਬਿੱਲ। ਮੇਰੇ ਹਿਸਾਬ ਨਾਲ ਇਹ ਕਾਨੂੰਨ ਮਨੁੱਖੀ ਅਧਿਕਾਰਾਂ ਦੀ ਲੰਘਣਾ ਹੈ। ਇਹ ਵੀ ਦੇਖਿਆ ਗਿਆ ਕਿ ਪੰਜਾਬ 'ਚ ਮੀਡੀਆ 'ਤੇ ਖਾਸ ਕਰਕੇ
ਸੋ ਇੱਕ ਤਰੀਕੇ ਨਾਲ ਉਹ ਜਿਹੀ ਐਮਰਜੈਂਸੀ ਤਾਂ ਨਹੀਂ ਆ ਸਕਦੀ ਪਰ ਇੱਕ ਅਨਡਿਕਲੇਅਰਡ ਐਮਰਜੈਂਸੀ ਦੇ ਕੁਝ ਜਿਹੜੇ ਤੱਥ ਆ ਉਹ ਨਜ਼ਰ ਕਈ ਵਾਰ ਆਉਂਦੇ ਆ। ਜਿਵੇਂ ਦੱਸ ਰਿਹਾ ਕਿ ਮੀਡੀਆ ਪੰਜਾਬ 'ਚ ਖਾਸ ਕਰਕੇ ਟੀ ਵੀ ਮੀਡੀਆ 'ਤੇ ਕੋਈ ਨਾ ਕੋਈ ਢੰਗ ਤਰੀਕਾ ਲੱਭ ਕੇ ਪਾਬੰਦੀਆਂ ਜਿਹੜੀਆਂ ਵਾ ਲੱਗਦੀਆਂ ਰਹਿੰਦੀਆਂ ਵਾ। ਕੇਬਲ ਅਤੇ ਸਰਕਾਰ ਦੀ ਸ਼ਹਿ 'ਤੇ ਕੁਝ ਲੋਕਾਂ ਨੇ ਇਸ ਵੇਲੇ ਕਬਜ਼ਾ ਕੀਤਾ ਵਾ, ਸਿਰਫ ਉਹੀ ਚੈਨਲ ਦਿਖਾਏ ਜਾਂਦੇ ਆ ਜਿਹੜੇ ਸਰਕਾਰ ਦੀ ਆਲੋਚਨਾ ਨਹੀਂ ਕਰਦੇ। ਇਨਫੈਕਟ ਕਈ ਵਾਰ ਜਦੋਂ ਆਲੋਚਨਾ ਕਰਨ ਦੀ ਲੋੜ ਵੀ ਹੁੰਦੀ ਆ ਤਾਂ ਉਹ ਆਲੋਚਨਾ ਨਹੀਂ ਕਰਦੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਸਭ ਕੁਝ ਅਕਾਲੀ ਦਲ ਸਰਕਾਰ ਵੇਲੇ ਇਸ ਵੇਲੇ ਇੱਥੇ ਹੋ ਰਿਹਾ ਵਾ। ਅਕਾਲੀ ਦਲ ਅਤੇ ਭਾਜਪਾ ਇਹਨਾਂ ਲੋਕਾਂ ਨੇ ਉਦੋਂ ਐਮਰਜੈਂਸੀ ਦੀ ਵਿਰੋਧਤਾ ਕੀਤੀ ਸੀ, ਲੇਕਿਨ ਹੁਣ ਇਹੋ ਹੀ ਕੁਝ ਇਹਨਾਂ ਦੇ ਵੇਲੇ ਹੋ ਰਿਹਾ ਵਾ। ਇਹਨਾਂ ਲੋਕਾਂ ਨੇ ਉਸ ਵੇਲੇ ਐਮਰਜੈਂਸੀ ਦੇ ਖਿਲਾਫ਼ ਬਹੁਤ ਮਹੱਤਵਪੂਰਨ, ਬਹੁਤ ਵੱਡਾ ਰੋਲ ਉਹਨਾਂ ਦਿਨਾਂ ਦੇ ਵਿੱਚ ਨਿਭਾਇਆ ਵਾ। ਸੋ ਇਹ ਇੱਕ ਤਰੀਕੇ ਨਾਲ ਮੇਰੇ ਹਿਸਾਬ ਨਾਲ ਇੱਕ ਅਫਸੋਸ ਦੀ ਗੱਲ ਹੈ ਵੀ ਇਹੋ ਹੀ ਲੋਕ ਜਿਹੜੇ ਆ ਇਹ ਲੋਕਤੰਤਰ ਦਾ ਅਨਡਿਕਲੇਅਰ ਤਰੀਕੇ ਨਾਲ, ਇਨਡਾਇਰੈਕਟ ਤਰੀਕੇ ਨਾਲ ਗੱਲ ਘੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਕੁਝ ਹੋਰ ਵੀ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਮੈਂ ਬਰਿੰਦਰ ਆਲੋਵਾਲੀਆ ਕੈਲੀਫੋਰਨੀਆ ਤੋਂ ਬੋਲ ਰਿਹਾ। ਹਾਂਜੀ ਹਾਂਜੀ ਬਰਿੰਦਰ ਜੀ। ਹਾਂਜੀ, ਤੁਸੀਂ ਜ਼ਿਕਰ ਕੀਤਾ ਕਿ ਅਸੀਂ ਐਮਰਜੈਂਸੀ ਤੋਂ ਕੁਝ ਸਿੱਖਿਆ ਜੀ ਕਿ ਨਹੀਂ? ਹਾਂਜੀ, ਅਸਲ 'ਚ ਹਿੰਦੁਸਤਾਨੀਆਂ ਨੇ ਐਮਰਜੈਂਸੀ ਵਾਲੇ ਹਾਲਾਤ ਜਾਂ ਜਿੰਨੀਆਂ ਵੀ ਹਿਸਟੋਰੀਕਲ ਕਲੈਮਿਟੀਜ਼ ਹੋਈਆਂ ਉੱਥੋਂ ਕੁਛ ਨਹੀਂ ਸਿੱਖਿਆ, ਕਿਉਂਕਿ ਅਸੀਂ ਬਦਲੇ ਨਹੀਂ ਬਿਲਕੁਲ ਵੀ ਜੀ। ਸਾਡੇ 'ਚ ਰਿਬੈਲੀਅਨ ਹੈ ਹੀ ਨਹੀਂ ਜੀ। ਹੁਣ ਜਿਹੜਾ ਐਮਰਜੈਂਸੀ ਵਾਲਾ ਹਾਲ ਤੁਸੀਂ ਇਸ਼ਾਰਾ ਕਰ ਰਹੇ ਹੋ ਜੀ, ਇਹ ਸਿਰਫ ਦਿੱਲੀ, ਮੇਰੀ ਸਮਝ ਦੇ ਮੁਤਾਬਿਕ ਦਿੱਲੀ ਔਰ ਪੰਜਾਬ ਦੇ ਵਿੱਚ ਹੋ ਸਕਦੀ ਹੈ, ਹਿੰਦੁਸਤਾਨ 'ਚ ਹਲੇ ਨਹੀਂ ਹੋ ਸਕਦੀ। ਔਰ ਉਹਦੇ 'ਚ ਬਹੁਤ ਵਧੀਆ ਜ਼ਿਆਦਾਤਰ ਕਾਂਗਰਸ ਪਾਰਟੀ ਦਾ ਹਾਲ ਹੈ, ਕਿਉਂਕਿ ਇਹ ਮੁਜ਼ਾਹਰੇ ਬੜੇ ਕਰਦੇ, ਰਿਬੈਲੀਅਨ ਆਰਗੂਮੈਂਟਸ ਬਹੁਤ ਕਰਦੇ ਨੇ ਜਿਹੜੀਆਂ ਉਹ ਫਾਇਦੇਮੰਦ ਨਹੀਂ ਹੈਗੀਆਂ ਜੀ। ਜਿੰਨੀਆਂ ਵੀ ਅਸੀਂ ਟੀ ਵੀ ਡਿਬੇਟ ਦੇਖਦੇ ਹਾਂ ਇਹ ਸਾਰੇ ਮੂਰਖ ਆ ਕੇ ਬੋਲਦੇ ਨੇ, ਜਿਹਦਾ ਕਿ ਇਹ ਵੱਖ ਵੱਖ ਚੈਨਲ ਬਣ ਗਿਆ, ਕੋਈ ਸਹੀ ਤਰੀਕਾ ਨਹੀਂ ਹੈਗਾ ਜੀ। ਹੁਣ ਜਿੱਥੇ ਤੱਕ ਤੁਸੀਂ ਸਹੀ ਕਹਿੰਦੇ ਹੋ, ਪੰਜਾਬ 'ਚ ਅਨਡਿਕਲੇਅਰਡ ਐਮਰਜੈਂਸੀ ਹੈਗੀ ਹੈ ਐਂਡ ਦੈਟ ਵਿਲ ਬੀ ਦਾ ਡੂਮ ਆਫ ਦਾ ਅਕਾਲੀ ਪਾਰਟੀ। ਉੱਥੇ ਹਾਲਾਤ ਬਹੁਤ ਖਰਾਬ ਹੈ, ਪੰਜਾਬੀ ਹੁਣ ਠੰਡੇ ਹੋ ਚੁੱਕੇ ਨੇ। ਇਹਨਾਂ ਦੀ ਇੱਕ ਬੜੀ ਅੱਛੀ ਆਦਤ ਹੈ, ਡੇਢ ਘੰਟਾ ਦੋ ਘੰਟਾ ਬਹਿਸ ਕਰਨਗੇ ਔਰ ਫਿਰ ਕਨਵਰਸੇਸ਼ਨ ਖਤਮ ਕਰ ਦੇਣਗੇ, ਸਾਨੂੰ ਕੀ। ਸੋ ਇਹਨਾਂ ਨੂੰ ਨਾ ਤਾਂ ਆਪਣੇ ਦੇਸ਼ ਨਾਲ, ਨਾ ਆਪਣੇ ਪ੍ਰਾਂਤ ਨਾਲ, ਨਾ ਆਪਣੇ ਮੁਲਕ ਨਾਲ, ਸਿਰਫ ਆਪਣੇ ਨਾਲ ਨੁਕਸਾਨ ਨਾ ਹੋਵੇ ਜੀ। ਬ੍ਰਿੰਦਰ ਜੀ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਤੁਹਾਡੀ ਮੈਨੂੰ ਈਮੇਲ ਵੀ ਮਿਲੀ ਆ, ਈਮੇਲ ਜਿਹੜੀ ਤੁਸੀਂ ਭੇਜੀ ਸੀ ਜਦੋਂ ਆਪਾਂ ਸ਼ਰਾਬਬੰਦੀ ਦੀ ਡਿਸਕਸ਼ਨ ਕੀਤੀ ਸੀ, ਬਹੁਤ ਅਹਿਮ ਈਮੇਲ ਆ। ਬਰਿੰਦਰ ਆਲੂਵਾਲੀਆ ਨੇ ਉਸ ਈਮੇਲ ਦੇ ਵਿੱਚ ਇੱਕ ਬੋਟਲ ਦੀ ਫੋਟੋ ਭੇਜੀ ਆ। ਉਹ ਬੋਟਲ ਦੇ ਉੱਤੇ ਇੱਕ ਤਰੀਕੇ ਨਾਲ ਜਿਹੜਾ ਉਹ ਖਤਰੇ ਦਾ ਸਾਈਨ ਹੁੰਦਾ ਨਾ, ਜਿਹੜਾ ਬਿਜਲੀ ਬੋਰਡ ਦੇ ਬਾਹਰ ਲੱਗਾ ਹੁੰਦਾ ਵਾ ਵੀ ਜੇ ਇਹਨੂੰ ਪੀਓਗੇ ਤਾਂ ਤੁਹਾਡੀ ਸਿਹਤ ਖਰਾਬ ਹੋ ਸਕਦੀ ਆ। ਮੈਕਸੀਕੋ ਦੇ ਵਿੱਚ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਹੁੰਦੀਆਂ ਵਾ ਉਹਦੇ ਬਾਹਰ ਉਹ ਸਾਈਨ ਬਣਿਆ ਹੁੰਦਾ ਵਾ ਵੀ ਤੁਹਾਡੀ ਸਿਹਤ ਇਹਨੂੰ ਪੀ ਕੇ ਖਰਾਬ ਹੋ ਸਕਦੀ ਹੈ। ਸੋ ਆਪਣੇ ਰਿਸਕ ਦੇ ਉੱਤੇ ਇਹਨੂੰ ਪੀਓ, ਉਹਦੇ ਨਾਲ ਇੱਕ ਤਰੀਕੇ ਦਾ ਇੱਕ ਵਾਰਨਿੰਗ ਹੋ ਜਾਂਦੀ, ਜਿਵੇਂ ਅੱਜ ਕੱਲ੍ਹ ਸਿਗਰਟ ਪੈਕਸ 'ਤੇ ਵੀ ਵਾਰਨਿੰਗ ਹੁੰਦੀ ਹੈ। ਸੋ ਇੱਕ ਤਰੀਕੇ ਦੀ ਵਾਰਨਿੰਗ ਹੋ ਜਾਂਦੀ ਆ ਵੀ ਇਸ ਨਸ਼ੇ ਦੇ ਨਾਲ ਤੁਹਾਡਾ ਨੁਕਸਾਨ ਹੋ ਸਕਦਾ। ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਸਾਡੇ ਇੱਥੇ ਵੀ ਹਰ ਬੋਟਲ 'ਤੇ ਪ੍ਰੋਮੀਨੈਂਟਲੀ ਇਹੋ ਜਿਹੀ ਚੀਜ਼ ਜਿਹੜੀ ਆ ਉਹ ਬਣੀ ਹੋਣੀ ਚਾਹੀਦੀ ਹੈ। ਬਰਿੰਦਰ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਮਿਹਨਤ ਕਰਕੇ ਉਹ ਫੋਟੋ ਬੋਟਲ ਦੀ ਖਿੱਚ ਕੇ ਸਾਨੂੰ ਭੇਜੀ, ਸਾਡੇ ਨਾਲ ਉਹ ਸ਼ੇਅਰ ਕੀਤੀ। ਇੱਕ ਹੋਰ ਸੱਜਣ ਨੇ ਸਾਡੇ ਨਾਲ, ਦੇਖਦੇ ਹਾਂ ਉਹਨਾਂ ਦੇ ਕੀ ਵਿਚਾਰ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਡਾਕਟਰ ਸਿੰਘ ਸੰਘਾ ਬੋਲ ਰਿਹਾ ਜੀ ਫਰੇਜਰਾ ਤੋਂ। ਹਾਂਜੀ ਹਾਂਜੀ ਸੰਘਾ ਸਾਹਿਬ, ਹਾਂਜੀ, ਤੁਹਾਡੀ ਐਮਰਜੈਂਸੀ ਵੇਲੇ ਤੁਸੀਂ ਕਿੰਨੇ ਕੁ ਸਾਲਾਂ ਦੇ ਸੀ ਉਦੋਂ? ਹਾਂਜੀ, ਜਦੋਂ ਐਮਰਜੈਂਸੀ ਲੱਗੀ 1975 'ਚ, ਮੈਂ ਕਿਹਾ ਕਿੰਨੇ ਕੁ ਸਾਲਾਂ ਦੇ ਸੀ ਤੁਸੀਂ ਉਦੋਂ? ਮੈਂ 20 ਸਾਲ ਦਾ ਸੀਗਾ ਜੀ ਉਦੋਂ। ਓਕੇ, ਕਾਲਜ 'ਚ ਹੋਣੇ ਉਦੋਂ? ਫਿਰ ਦੇਖੇ ਆ ਮੋਰਚੇ ਜਾਂ ਕੇ, ਜਿਵੇਂ ਤੁਸੀਂ ਦੱਸਿਆ ਜੀ ਅਕਾਲੀਆਂ ਨੇ ਬਹੁਤ ਤੰਗੀਆਂ ਕੁਰਬਾਨੀਆਂ ਦਿੱਤੀਆਂ, 40,000 ਬਹਿ ਜੇਲ੍ਹਾਂ 'ਚ, ਉਹ ਦੇਖੇ ਹੈ। ਪਰ ਕੁਰਬਾਨੀਆਂ ਤਾਂ ਜਦੋਂ ਤੋਂ ਆਪਾਂ ਬੋਰਨ ਹੋਏ ਹਾਂ ਜਾਂ ਆਜ਼ਾਦੀ ਤੋਂ ਪਹਿਲਾਂ ਕੁਰਬਾਨੀਆਂ ਦਿੰਦੇ ਆਏ ਆ ਅਕਾਲੀ, ਪਰ ਆਪਣੀ ਕੌਮ ਹੀ ਦਫਾੜ ਹੋ ਕੇ ਉਹਨਾਂ ਕੁਰਬਾਨੀਆਂ ਦਾ ਮੁੱਲ ਨਹੀਂ ਲੈ ਸਕੀ ਜੀ। ਔਰ ਹੁਣ ਇਸ ਵੇਲੇ ਸੰਘਾ ਸਾਹਿਬ, ਜਿਹੜੇ ਜਿਹਨਾਂ ਲੋਕਾਂ ਨੇ ਉਦੋਂ ਕੁਰਬਾਨੀਆਂ ਦਿੱਤੀਆਂ, ਜਦੋਂ ਮੁਜ਼ਾਹਰੇ ਕੀਤੇ ਜਿਹਨਾਂ ਨੇ ਐਮਰਜੈਂਸੀ ਦੇ ਖਿਲਾਫ਼, ਉਹ ਆਪ ਹੀ ਕਈ ਇਹੋ ਜਿਹੇ ਕਾਨੂੰਨ, ਕਾਇਦੇ ਕਾਨੂੰਨ ਲਿਆ ਰਹੇ ਆ ਜਿਹੜੇ ਜਿਹੜੇ ਲੋਕਤੰਤਰ ਦੇ ਹੱਕ ਦੇ ਵਿੱਚ ਨਹੀਂ ਹਨ। ਇਹ ਬੜੀ ਅਫਸੋਸ ਦੀ ਗੱਲ ਨਹੀਂ? ਬਿਲਕੁਲ। ਤੇ ਦੂਜੀ ਗੱਲ ਜਿਹੜੀ ਤੁਸੀਂ ਹੁਣ ਕਹਿੰਦੇ ਐਮਰਜੈਂਸੀ ਲੱਗੂਗੀ, ਹੁਣ ਨਹੀਂ ਐਮਰਜੈਂਸੀ ਲੱਗਣੀ, ਹੁਣ ਇਹਨਾਂ ਨੇ ਹਿਸਾਬ ਕਿਤਾਬ ਕਰਕੇ ਨਾ ਆਪਸ ਵਿੱਚ ਵੰਡ ਲੈਣਾ ਹੈ ਵੀ ਆਪ ਉਹਨੂੰ ਆਹ ਦੇ ਦਿੰਦੇ ਹਾਂ, ਅਸੀਂ ਆਹ ਲੈ ਲੈਂਦੇ ਹਾਂ।
ਤੇ ਇਹ ਵਾਰੀ ਵਾਰੀ ਮਤਲਬ ਕਦੇ ਉਹਦੀ ਸਰਕਾਰ ਆ ਗਈ ਕਦੇ ਉਹਦੀ ਆ ਗਈ, ਹੁਣ ਇਹਨਾਂ ਨੂੰ ਮਤਲਬ ਜ਼ਿਆਦਾ ਵੋਟਾਂ ਮਿਲੀਆਂ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਦੇ ਜਿਹੜੇ ਪੁਰਾਣੇ ਲੀਡਰ ਹੈ ਉਹ ਬੋਲ ਰਹੇ ਵੀ ਐਮਰਜੈਂਸੀ ਲੱਗੂਗੀ ਪਰ ਨਹੀਂ ਲੱਗੂਗੀ ਮੇਰੇ ਹਿਸਾਬ ਨਾਲ। ਮਿਹਰਬਾਨੀ ਸੰਗਤ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣੇ ਵਿਚਾਰ ਸਾਰਿਆਂ ਨਾਲ ਸਾਂਝੇ ਕੀਤੇ। ਮੈਂ ਇੱਕ ਹੋਰ ਕਾਲ ਲੈ ਕੇ ਉਸ ਤੋਂ ਬਾਅਦ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ ਕੰਵਰ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਬੇਨਤੀ ਹੈ ਕਿ ਜਿਹੜੀ ਪਹਿਲਾਂ ਆਪਣੀ ਇੰਟਰੋਡਕਸ਼ਨ, ਕੌਣ ਬੋਲ ਰਹੇ? ਮੈਂ ਪ੍ਰੋਫੈਸਰ ਗੁਰਮੇਲ ਸਿੰਘ ਬੋਲਦਾ ਜੀ। ਹਾਂਜੀ ਹਾਂਜੀ ਗੁਰਮੇਲ ਸਿੰਘ ਜੀ, ਦੱਸੋ ਕੀ ਵਿਚਾਰ ਰੱਖਣੇ ਤੁਸੀਂ? ਬੇਨਤੀ ਹੈ ਕਿ ਜਿਹੜੀ ਐਮਰਜੈਂਸੀ ਲੱਗੀ ਸੀ ਨਾ ਉਸ ਵੇਲੇ ਇੰਦਰਾ ਦੇ ਵਿਰੁੱਧ ਜਿਹੜਾ ਰਾਜ ਨਰੇਣ ਖੜਾ ਹੋਇਆ ਸੀ ਨਾ ਜੀ, ਤੇ ਉਹਨ ਐਲੀਗੇਸ਼ਨ ਲਾਏ ਸੀ ਤੇ ਅਲਾਹਾਬਾਦ ਹਾਈ ਕੋਰਟ ਨੇ ਇਲੈਕਸ਼ਨ ਰੱਦ ਕਰ ਦਿੱਤੀ ਸੀ ਇੰਦਰਾ ਗਾਂਧੀ ਦੀ। ਬਿਲਕੁਲ ਗੁਰਮੇਲ ਜੀ, ਮੈਂ ਐਕਚੁਲੀ ਇਹ ਜਾਣ ਕੇ ਇਹ ਬੈਕਗਰਾਊਂਡ ਨਹੀਂ ਦਿੱਤਾ ਕਿਉਂਕਿ ਇਹ 'ਚ ਸਮਾਂ ਲੱਗ ਜਾਣਾ ਸੀਗਾ। ਬਿਲਕੁਲ ਸਹੀ ਕਿਹਾ ਤੁਸੀਂ ਕਿ ਰਾਜ ਨਰਾਇਣ ਦੀ, ਕਿਉਂਕਿ ਉਹ ਇਲੈਕਸ਼ਨ ਜਿਹੜੀ ਇੰਦਰਾ ਗਾਂਧੀ ਦੇ ਇੱਕ ਤਰੀਕੇ ਨਾਲ ਰੱਦ ਹੋ ਗਈ ਸੀਗੀ, ਔਰ ਉਹਨਾਂ ਨੂੰ ਆਪਸ਼ਨ ਇਹੋ ਹੀ ਸੀ ਵੀ ਜਾਂ ਤਾਂ ਉਹ ਰਿਜ਼ਾਈਨ ਕਰ ਜਾਂਦੇ ਅਤੇ ਜਾਂ ਜੋ ਉਹਨਾਂ ਨੇ ਕੀਤਾ ਫਿਰ ਇਹੋ ਹੀ ਹੋ ਸਕਦਾ ਸੀ। ਹਾਂਜੀ ਹਾਂਜੀ, ਰਿਜ਼ਾਈਨ ਕਰਨ ਦਾ ਉਹਨਾਂ ਦਾ ਮਾਇੰਡ ਹੈਗਾ ਸੀ, ਉਹਨਾਂ ਦੇ ਜਿਹੜੇ ਤਾਰ ਕੇ ਧਵਨ ਸੀ ਨਾ ਸਲਾਹਕਾਰ, ਉਹਨਾਂ ਨੇ ਕਿਹਾ, ਪਰ ਸਿਧਾਰਥ ਸ਼ੰਕਰ ਰੇ ਅਤੇ ਜਗਜੀਵਨ ਰਾਮ ਜੋ ਕੈਬਨਿਟ ਮੰਤਰੀ ਸੀ ਨਾ, ਉਹਨਾਂ ਨੇ ਜ਼ੋਰ ਪਾਇਆ ਵੀ ਤੂੰ ਇਹ ਕੰਮ ਨਾ ਕਰ, ਔਰ ਇਸ ਕਰਕੇ ਐਮਰਜੈਂਸੀ ਲਾ ਕੇ ਲੋਕਾਂ ਦੇ ਉੱਤੇ ਬਹੁਤ ਸ਼ਿਕੰਜਾ ਕੱਸਿਆ। ਪੰਜ ਤੇ ਇਹ ਪਾਇਆ ਸੀ ਵੀ ਹਾਲਾਤ ਇੱਦਾਂ ਦੇ ਆ ਜੀ, ਹੜਤਾਲ ਹੋ ਗਈ ਹੈ ਜੀ, ਰੇਲਵੇ ਦੀ ਮਿਸ਼ਰਾ ਦਾ ਕਤਲ ਹੋ ਗਿਆ ਵਾ, ਹਾਲਾਤ ਇਹੋ ਜਿਹਾ, ਪਰ ਇਹੋ ਜਿਹਾ ਹਾਲਾਤ ਨਹੀਂ ਸਨ। ਹੁਣ ਮੇਰੀ ਇੱਕ ਬੇਨਤੀ ਆ ਕਿ ਜਿਹੜੀ ਐਮਰਜੈਂਸੀ ਤੁਸੀਂ ਗੱਲ ਕਰਦੇ ਆ, ਐਮਰਜੈਂਸੀ ਇੱਦਾਂ ਨਹੀਂ ਲੱਗਦੀ ਹੁੰਦੀ, ਐਮਰਜੈਂਸੀ ਲੱਗਦੀ ਹੈ ਜਦੋਂ ਕਿਤੇ ਕਿਸੇ ਵਿਦੇਸ਼ ਦੂਏ ਦੇਸ਼ ਨਾਲ ਜੰਗ ਛਿੜ ਪਵੇ ਜੀ, ਜਾਂ ਆਰਥਿਕ ਸੰਕਟ ਹੋਵੇ, ਜਾਂ ਦੇਸ਼ ਵਿੱਚ ਇੰਨੀ ਵੱਡੀ ਗੜਬੜ ਹੋਵੇ ਕਿ ਸਰਕਾਰ ਉਹਨੂੰ ਰੋਕ ਨਾ ਸਕੇ ਜੀ। ਔਰ ਜਿਸ ਵੇਲੇ ਹਾਂਜੀ ਜਿਸ ਵੇਲੇ ਹੁਣ ਐਮਰਜੈਂਸੀ ਦੀ ਗੱਲ ਕੋਈ ਹੋਵੇ, ਜਿੱਦਾਂ ਹੁਣ ਤੁਸੀਂ ਆਪ ਦੱਸ ਕੇ ਹਟੇ ਸੰਤੂ ਸਾਹਿਬ ਵੀ ਇਸ ਵੇਲੇ ਪ੍ਰੈਸ ਦੇ ਉੱਤੇ ਰੁਕਾਵਟ ਜਾਂ ਪ੍ਰੋਬਲਮ ਕ੍ਰੀਏਟ ਕਰ ਰਹੇ ਆ, ਲੋਕ ਜਾਗਰੂਕ ਹੋਣ, ਇਲੈਕਸ਼ਨ ਆ ਰਹੀ ਹੈ, ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮੱਤ ਦੇਣੀ ਚਾਹੀਦੀ ਹੈ। ਐਮਰਜੈਂਸੀ ਤਾਂ ਲੋਕਾਂ ਦੇ ਹੱਕਾਂ ਦੇ ਇੱਕ ਸਿੱਧਾ ਛਾਪਾ ਆ। ਮੇਰੇ ਖਿਆਲ ਦੇ ਵਿੱਚ ਜਿਹੜੇ ਮੈਂ ਤੈਨੂੰ ਪਹਿਲਾਂ ਦੱਸੇ ਉਹਨਾਂ ਤੋਂ ਬਿਨਾਂ ਐਮਰਜੈਂਸੀ ਵੱਲ ਨੂੰ ਸਟੈਪ ਨਹੀਂ ਚੱਕਣਾ ਚਾਹੀਦਾ, ਔਰ ਜੇ ਲੋਕ ਜਾਗਰੂਕ ਹੋ ਕੇ ਜਿਹੜੇ ਬੰਦੇ ਜਿਹੜੀ ਸਰਕਾਰ ਵਧੀਕੀਆਂ ਕਰਦੀ ਆ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਇੱਦਾਂ ਦੀ ਤਕੜੀ ਮੂੰਹ ਤੋੜ ਹਾਰ ਦੇਵੇ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜਾਏ ਕਿ ਜਿਹੜਾ ਰਾਜ ਤੁਸੀਂ ਕਰ ਰਹੇ ਹੋ ਲੋਕ ਦੀਆਂ ਵੋਟਾਂ ਨਾਲ ਕਰ ਰਹੇ ਹੋ। ਬਿਲਕੁਲ ਗੁਰਮੇਲ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਸਾਡੇ ਸਮਾਜ ਦੀ ਇਹ ਪ੍ਰੋਬਲਮ ਹੈ, ਸਾਡੇ ਲੋਕਾਂ ਦੀ ਇਹ ਪ੍ਰੋਬਲਮ ਹੈ ਵੀ ਅਸੀਂ ਜਿਹੜੇ ਲੋਕਤੰਤਰ ਦੇ ਖਿਲਾਫ ਲੋਕ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਸਹੀ ਪਛਾਣ ਨਹੀਂ ਕਰਦੇ, ਉਹਨਾਂ ਨੂੰ ਆਈਡੈਂਟੀਫਾਈ ਨਹੀਂ ਕਰਦੇ। ਦੇਖੋ, ਇਹ ਸਾਰੀ ਦੁਨੀਆ ਨੂੰ ਪਤਾ ਸੀ ਕਿ ਉਸ ਵੇਲੇ ਕੌਣ ਲੋਕ ਸਨ ਜਿਹੜੇ ਇੰਦਰਾ ਗਾਂਧੀ ਦੇ ਨਜ਼ਦੀਕ ਸਨ, ਜਿਨ੍ਹਾਂ ਨੇ ਉਸ ਵੇਲੇ ਇੰਦਰਾ ਗਾਂਧੀ ਨੂੰ ਸਿਫਾਰਿਸ਼ ਕਰਕੇ ਐਮਰਜੈਂਸੀ ਲਵਾਈ। ਆਰ ਕੇ ਧਵਨ ਆਪ ਵੀ ਉਹਨਾਂ 'ਚ ਸ਼ਾਮਿਲ ਸਨ, ਹੁਣ ਜੋ ਮਰਜ਼ੀ ਆਰ ਕੇ ਧਵਨ ਲੋਕਾਂ 'ਤੇ ਬਲੇਮ ਕਰੀ ਜਾਣ, ਆਪਣੇ ਆਪ ਨੂੰ ਕਹਿਣ ਵੀ ਉਹਨਾਂ ਦੀ ਕੋਈ ਗਲਤੀ ਨਹੀਂ ਸੀ। ਆਰ ਕੇ ਧਵਨ ਉਹਨਾਂ ਦੇ ਮਿਸਿਸ ਗਾਂਧੀ ਦੇ ਉਸ ਵੇਲੇ PA ਸਨ, ਉਹਨਾਂ ਦੇ ਨਜ਼ਦੀਕੀ ਸਨ, ਹਰ ਵੇਲੇ ਉਹਨਾਂ ਦੇ ਕੋਲ ਰਹਿੰਦੇ ਸਨ। ਇਨਫੈਕਟ ਉਹਨਾਂ ਨੂੰ ਇਹ ਵੀ ਪਤਾ ਵਾ ਵੀ ਜਦੋਂ ਡਾਇਨਿੰਗ ਟੇਬਲ 'ਤੇ ਕੀ ਗੱਲਬਾਤ ਪਰਿਵਾਰ ਦੇ ਵਿੱਚ ਹੁੰਦੀ ਸੀ। ਉਹਨਾਂ ਨੇ ਹੁਣ ਇਹ ਵੀ ਕਿਹਾ ਵਾ ਕਿ ਸਿਧਾਰਥ ਸ਼ੰਕਰ ਰੇ ਨੇ ਐਮਰਜੈਂਸੀ ਲਵਾਈ ਸੀ, ਔਰ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਸਿਧਾਰਥ ਸ਼ੰਕਰ ਰੇ ਇਹੋ ਜਿਹੀ ਗਲਤੀ ਕਰਾਉਣ ਦੇ ਬਾਵਜੂਦ, ਦੇਖੋ ਉਹ ਬੰਦਾ ਰਾਜ ਭੋਗ ਜਿਹੜਾ ਵਾ ਪੂਰਾ ਜਿਹੜਾ ਵਾ ਉਹਨੂੰ ਇੰਜੋਏ ਕਰ ਗਿਆ। ਤੁਹਾਨੂੰ ਯਾਦ ਹੋਊਗਾ ਕਿ ਪੰਜਾਬ ਦੇ ਵਿੱਚ 1980 ਦੇ ਦਹਾਕੇ ਦੇ ਵਿੱਚ ਓਪਰੇਸ਼ਨ ਬਲੂ ਸਟਾਰ ਤੋਂ ਬਾਅਦ ਸਿਧਾਰਥ ਸ਼ੰਕਰ ਰੇ ਪੰਜਾਬ ਦੇ ਵਿੱਚ ਕਈ ਸਾਲ ਗਵਰਨਰ ਰਹੇ ਇੱਥੇ। ਸਾਡੇ ਬਹੁਤ ਸਾਰੇ ਅਕਾਲੀ ਲੀਡਰ ਜਿਹੜੇ ਇਸ ਵੇਲੇ ਬੜੀਆਂ ਸਰਕਾਰ ਦੀਆਂ ਆਲੋਚਨਾ ਕਰਦੇ ਆ, ਇਹ ਉਹਨਾਂ ਦੇ ਬਿਲਕੁਲ ਨਜ਼ਦੀਕੀ ਰਹੇ ਆ। ਉਹਨਾਂ 'ਚੋਂ ਇੱਕ ਲੀਡਰ ਅਤੇ ਉਹਨਾਂ ਦੇ ਪੁੱਤ ਵੀ ਬਣੇ ਸੀ। ਇਹ ਬੜੀ ਸ਼ਰਮ ਦੀ ਗੱਲ ਆ ਕਿ ਇਹੋ ਜਿਹੇ ਲੀਡਰ ਜਿਹੜੇ ਲੋਕਤੰਤਰ ਦੇ ਖਿਲਾਫ਼ ਸਨ, ਉਹਨਾਂ ਨੂੰ ਅਸੀਂ ਪਛਾਣਿਆ ਨਹੀਂ, ਉਹਨਾਂ ਨੂੰ ਅਸੀਂ ਗਵਰਨਰ ਵਰਗੇ ਅਹੁਦਿਆਂ 'ਤੇ ਲੱਗਣ ਦਿੱਤਾ। ਮੇਰਾ ਖਿਆਲ ਹੈ ਉਦੋਂ ਹਾਹਾਕਾਰ ਮੱਚ ਜਾਣੀ ਚਾਹੀਦੀ ਸੀਗੀ ਵੀ ਤੁਸੀਂ ਆਹ ਬੰਦੇ ਨੂੰ ਕਿਵੇਂ ਲਾ ਰਹੇ ਜੇ ਇੱਥੇ ਗਵਰਨਰ। ਸੋ ਹਾਲੇ ਵੀ ਮੈਂ ਸੋਚਦਾ ਵਾਂ ਵੀ ਜਿਹੜੇ ਬੰਦੇ ਲੋਕਤੰਤਰ 'ਚ ਬਿਲੀਵ ਨਹੀਂ ਕਰਦੇ, ਜਿਹੜੇ ਲੋਕਤੰਤਰ ਜਿਹੜੇ ਅੰਗ ਹੁੰਦੇ ਆ ਜਿਵੇਂ ਮੀਡੀਆ ਵਾ, ਉਹਨਾਂ ਦਾ ਗਲਾ ਘੁੱਟਦੇ ਆ, ਮੇਰੇ ਖਿਆਲ ਉਹਨਾਂ ਨੂੰ ਆਈਡੈਂਟੀਫਾਈ ਕਰਨਾ ਚਾਹੀਦਾ। ਔਰ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚ ਇੱਕ ਅਨਡਿਕਲੇਅਰਡ ਮੀਡੀਆ ਦੇ ਉੱਤੇ, ਖਾਸ ਕਰਕੇ ਟੈਲੀਵਿਜ਼ਨ ਮੀਡੀਆ ਦੇ ਉੱਤੇ ਇੱਕ ਤਰੀਕੇ ਦੀ ਐਮਰਜੈਂਸੀ ਲੱਗੀ ਆ। ਜਿਹੜੇ ਮੀਡੀਆ ਸਰਕਾਰ ਦੀ ਸਹੀ ਜਿਹੜੀ ਸਥਿਤੀ ਆ ਉਹ ਪੇਸ਼ ਕਰਦੇ ਆ, ਕਦੀ ਕਦੀ ਆਲੋਚਨਾ ਵੀ ਕਰਨੀ ਪੈਂਦੀ ਸਰਕਾਰ ਦੀਆਂ ਨੀਤੀਆਂ ਦੀ, ਉਹਨਾਂ ਨੂੰ ਇੱਥੇ ਚੱਲਣ ਨਹੀਂ ਦਿੱਤਾ ਜਾਂਦਾ। ਇਹ ਇੱਕ ਅਨਡਿਕਲੇਅਰਡ ਐਮਰਜੈਂਸੀ ਨਹੀਂ ਤਾਂ ਹੋਰ ਇਹ ਕੀ ਆ? ਇਹ ਆਪਾਂ ਮਸਲਾ ਜਿਹੜਾ ਵਾ ਇਸੇ ਤਰ੍ਹਾਂ ਹੀ ਵਿਚਾਰਦੇ ਰਹਾਂਗੇ, ਪਰ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਮੈਂ ਜਲਦ ਵਾਪਸ ਆ ਕੇ ਇਹੋ ਹੀ ਮਸਲਾ ਜਿਹੜਾ ਵਾ ਫਿਰ ਆਪਾਂ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਅਸੀਂ ਗੱਲ ਕਰ ਰਹੇ ਹਾਂ ਐਮਰਜੈਂਸੀ ਦੀ।
ਔਰ ਕੀ ਐਮਰਜੈਂਸੀ ਵਰਗੇ ਹਾਲਾਤ ਦੁਬਾਰਾ ਬਣ ਸਕਦੇ ਆ ਔਰ ਕੀ ਐਮਰਜੈਂਸੀ ਇਸ ਮੁਲਕ ਦੇ ਵਿੱਚ ਲੱਗ ਸਕਦੀ ਆ। ਇਹ ਵੀ ਅਸੀਂ ਵਿਚਾਰ ਵਟਾਂਦਰਾ ਇਸ 'ਤੇ ਵੀ ਕਰ ਰਹੇ ਹਾਂ ਕਿ ਅਸੀਂ ਸਹੀ ਸਬਕ ਐਮਰਜੈਂਸੀ ਜਿਹੜੀ ਅੱਜ ਤੋਂ 40 ਸਾਲ ਪਹਿਲਾਂ ਲੱਗੀ ਸੀ ਉਸ ਤੋਂ ਲਏ ਨੇ। ਬਹੁਤ ਸਾਰੇ ਵਿਚਾਰ ਤੁਹਾਡੇ ਸਾਰਿਆਂ ਦੇ ਅਸੀਂ ਸਾਂਝੇ ਕੀਤੇ ਆ। ਕੁਝ ਹੋਰ ਵੀ ਸੱਜਣ ਸਾਡੇ ਨਾਲ ਜੁੜੇ ਆ, ਦੇਖਦੇ ਹਾਂ ਉਹਨਾਂ ਦੇ ਇਸ ਮਸਲੇ 'ਤੇ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਪਾਲ ਜੀ। ਹਾਂਜੀ ਹਾਂਜੀ ਭਾਅ ਜੀ, ਮੈਂ ਕਹਿਣਾ ਚਾਹੁੰਦਾ ਆਪਾਂ ਕੰਪੇਅਰ ਕਰਦੇ ਹਾਂ ਮੀਡੀਆ ਦੀ ਵੀ ਅੱਜ ਕੱਲ੍ਹ ਫਰੀਡਮ ਨੂੰ ਨਹੀਂ ਮਿਲ ਰਹੀ ਮੀਡੀਆ ਨੂੰ, ਰਾਈਟ ਜੀ। ਅਤੇ ਮੇਰਾ ਖਿਆਲ ਜਿਹੜਾ ਮੀਡੀਆ ਅੱਜ ਕੱਲ੍ਹ ਜਿਹੜਾ ਮਾਰਕੀਟ ਬੇਸ ਹੈਗਾ ਮੀਡੀਆ ਹੈਗਾ, ਉਹ ਆਪਣੇ ਸੋਸ਼ਲ ਆਪਣੇ ਜਿਹੜੇ ਬੱਚਿਆਂ ਨੂੰ ਪੇਰੈਂਟਾਂ ਨਾਲ ਤੋੜ ਰਿਹਾ, ਫੈਮਿਲੀਜ਼ ਨਾਲ ਉਹ ਸੋਸ਼ਲ ਜਾਂ ਰਿਲੀਜੀਅਸ ਵੈਲਿਊ ਨਾਲ ਤੋੜ ਕੇ ਉਹਨਾਂ ਨੂੰ ਕੰਜ਼ੂਮਰ ਬਣਾ ਰਿਹਾ ਬਾਰਾਂ ਦੇ ਕਲੱਬਾਂ ਦੇ, ਵਲਗਰ ਮੀਡੀਆ, ਫੈਸ਼ਨ, ਐਂਟਰਟੇਨਮੈਂਟ, ਡਿਪਰੈਸ਼ਨ, ਡਰੱਗਸ ਜੀ। ਵੀ ਇਹਨਾਂ ਤੋਂ ਮੇਰਾ ਖਿਆਲ ਕੇਸ ਦਰਜ ਹੋਣੇ ਚਾਹੀਦੇ ਮੀਡੀਆ ਦੇ, ਆਪਣੇ ਆਪਣੇ ਸੋਸ਼ਲ ਇਸ਼ੂਜ਼ ਨੂੰ ਆਪਾਂ ਨੂੰ ਡਿਸਕਸ ਕਰਨਾ ਚਾਹੀਦਾ ਵੀ ਆਹ ਸਾਡਾ ਸੋਸ਼ਲ ਪ੍ਰੋਬਲਮ, ਆਹ ਸਾਡੇ ਸਲਿਊਸ਼ਨ ਹੈਗੇ ਆ। ਜੇ ਮੀਡੀਆ ਉਹ ਐਕਸਪਲੋਇਟ ਕਰਦਾ ਹੈਗਾ ਵੀ ਸਾਡੀ ਟੀ ਆਰ ਪੀ ਵਾਸਤੇ ਜਾਂ ਕਿ ਹੋਰ ਉਹਨਾਂ ਦਾ ਕੋਈ ਮੋਟਿਵ ਹੈਗਾ, ਉਹਨਾਂ ਨੂੰ ਕੋਈ ਪੇ ਕਰਦਾ ਵੀ ਉਹ ਸਾਡੇ ਸੋਸ਼ਲ ਜਾਂ, ਹੁਣ ਉਹੀ ਜਿਹੜੀਆਂ ਤਾਕਤਾਂ ਸੀਗੀਆਂ ਆਪਣੇ ਪੋਲੀਟੀਕਲ ਟੈਰਰਿਜ਼ਮ ਪੈਦਾ ਕੀਤਾ ਸੀ, ਉਹੀ ਹੁਣ ਸੋਸ਼ਲ ਟੈਰਰਿਜ਼ਮ ਪੈਦਾ ਕਰ ਰਹੀਆਂ। ਹੁਣ ਮੀਡੀਆ ਉਹ ਦੇ ਆਰ ਵਰਕਿੰਗ ਲਾਈਕ ਏ ਜਿਹੜੇ ਕਲਸਟਰ ਬੰਬਸ, ਰਾਈਟ, ਉਹਨਾਂ ਨੂੰ ਨਾ ਕਿਸੇ ਵਜ੍ਹਾ ਹੋਊਗੀ ਵੀ ਇਹਦੇ 'ਤੇ ਕੇਸ ਰਜਿਸਟਰ ਕਰੀਏ ਕਹਿੰਦੇ ਨਾ ਕਰੀਏ, ਇਹ ਜਿਹੜੀ ਤਾਕਤ ਜੇ ਅਸੀਂ ਸਿਆਸੀ ਲੀਡਰਾਂ ਨੂੰ ਜਾਂ ਅਧਿਕਾਰੀਆਂ ਨੂੰ ਦੇਤੀ ਤਾਂ ਮੀਡੀਆ ਜਿਹੜਾ ਵਾ ਉਹਦੀ ਫਰੀਡਮ ਜਿਹੜੀ ਆ ਬਿਲਕੁਲ ਖਤਮ ਹੋਜੂਗੀ। ਮੇਰੇ ਹਿਸਾਬ ਨਾਲ ਮੀਡੀਆ 'ਤੇ ਕੋਈ ਕੇਸ ਨਹੀਂ ਰਜਿਸਟਰ ਹੋਣਾ ਚਾਹੀਦਾ, ਮੀਡੀਆ ਦੀ ਸੈਲਫ ਰੈਗੂਲੇਸ਼ਨ ਹੀ ਹੋਣੀ ਚਾਹੀਦੀ ਆ। ਜਿਹੜਾ ਮੀਡੀਆ ਸਹੀ ਕੰਮ ਨਹੀਂ ਕਰਦਾ ਉਹ ਆਪਣੇ ਆਪ ਹੀ ਲੋਕ ਜਿਹੜੇ ਉਹਨੂੰ ਕੁਝ ਦੇਰ ਤੋਂ ਬਾਅਦ ਵੇਖਣੋਂ ਹਟ ਜਾਂਦੇ ਆ। ਟੀ ਆਰ ਪੀ ਦੀ ਮੈਨੂੰ ਪਤਾ ਵਾ ਇਹ ਗੇਮ ਹੈ, ਪਰ ਟੀ ਆਰ ਪੀ ਦੀ ਗੇਮ ਜਿਹੜੀ ਆ ਉਹਦੇ 'ਤੇ ਵੀ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਚੈੱਕ ਲੱਗ ਰਹੇ ਆ। ਪਰ ਮੀਡੀਆ ਦੇ ਜਿਹੜੇ ਅਦਾਰਿਆਂ 'ਤੇ ਜਾਂ ਮੀਡੀਆ ਦੇ ਜਿਹੜੇ ਲੋਕ ਨੇ ਉਹਨਾਂ 'ਤੇ ਕੇਸ ਰਜਿਸਟਰ ਕਰਨਾ ਮੇਰੇ ਖਿਆਲ ਇਹ ਲੋਕਤੰਤਰ ਦੇ ਖਿਲਾਫ਼ ਗੱਲ ਹੋਊਗੀ। ਇਹਦੇ ਬਾਰੇ ਮੇਰਾ ਆਪਣਾ ਨਿੱਜੀ ਵਿਚਾਰ ਆ ਕਿ ਇਹ ਬਿਲਕੁਲ ਸਹੀ ਨਹੀਂ ਹੋਊ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਉਹ ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ, ਹਾਂਜੀ ਹਾਂਜੀ, ਹੈਲੋ, ਹਾਂਜੀ ਭਾਈ ਜਾਨ, ਤੁਹਾਡੀ ਆਵਾਜ਼ ਆ ਰਹੀ ਆ, ਤੁਸੀਂ ਔਨ 에ਅਰ ਜੇ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਅੱਛਾ, ਉਹ ਮੈਂ ਇਹ ਕਹਿਣ ਲੱਗਾ ਵੀ ਮੈਂ 1984 ਜੇ ਨਾ ਦੇਖਿਆ ਤੇ ਮੈਂ ਕਾਲੀਆਂ ਦੇ ਮੂੰਹ ਨੇੜੇ ਹੁੰਦਾ ਸੀਗਾ ਜਿੱਦਾਂ, ਹੈ ਮੈਂ ਪਹਿਲਾਂ ਮੈਂ ਸਾਰੇ ਆਪਣੇ ਸਰੋਤਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਦਰਸ਼ਕਾਂ ਨੂੰ, ਕਿ ਆਪਣੀ ਇੰਟਰੋਡਕਸ਼ਨ ਜ਼ਰੂਰ ਦਿਓ ਜਿੰਨਾ ਚਿਰ ਤੱਕ ਜੋ ਬੰਦਾ ਗੱਲ ਕਰ ਰਿਹਾ ਔਰ ਆਪਣਾ ਇਹ ਵੰਸ ਅਨਲੈਸ ਯੂ ਗਿਵ ਇਟ ਅ ਨੇਮ ਐਂਡ ਅ ਫੇਸ ਉਹਦਾ ਗੱਲ ਦਾ ਮਜ਼ਾ ਨਹੀਂ ਆਉਂਦਾ ਪੂਰਾ ਸੁਣਨ ਦਾ। ਕੌਣ ਬੋਲ ਰਹੇ ਤੁਸੀਂ? ਤੁਹਾਡੀ ਆਵਾਜ਼ ਕਲੀਅਰ ਨਹੀਂ ਆ ਰਹੀ ਜੀ, ਮੇਰੇ ਖਿਆਲ ਦੁਬਾਰਾ ਤੁਸੀਂ ਕਾਲ ਕਰੋ, ਮੈਂ ਅਗਲੇ ਕਾਲਰ 'ਤੇ ਪਹੁੰਚਦਾ ਵਾਂ। ਹੈਲੋ, ਹੈਲੋ, ਹਾਂਜੀ ਹਾਂਜੀ ਹਾਂਜੀ, ਮੈਂ ਸੁਖਵੀਰ ਸਵਾਲ ਬੋਲਦਾ। ਹਾਂਜੀ ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ ਸਤਵੀਰ ਜੀ। ਜਿੱਥੇ ਤੱਕ ਉਹ ਐਮਰਜੈਂਸੀ ਦਾ ਹੈਗਾ ਆ ਜੀ, ਕਿ ਉਹ ਤੋਂ ਕੁਛ ਲੈਸਨ ਸਿੱਖਿਆ ਕਿ ਨਹੀਂ ਜੀ, ਜਾਂ ਉਹ ਜ਼ਰੂਰੀ ਸੀ ਕਿ ਨਹੀਂ ਜੀ? ਐਮਰਜੈਂਸੀ ਤੇ ਲੋਸ ਵਿੱਚ ਲਾਉਣ ਦਾ ਕੋਈ ਬਣਦਾ ਹੀ ਨਹੀਂ ਸੀਗਾ, ਦੇ ਵਾਜ਼ ਨੋ ਨੀਡ ਫਾਰ ਇਟ। ਐਮਰਜੈਂਸੀ ਦਾ ਕੋਈ ਮਤਲਬ ਨਹੀਂ ਗਾ, ਇੰਦਰਾ ਗਾਂਧੀ ਨੂੰ ਰਿਜ਼ਾਇਨ ਕਰਨਾ ਚਾਹੀਦਾ ਵਿਚ ਵਾਜ਼ ਕੰਸਟੀਟਿਊਸ਼ਨਲ ਐਂਡ ਅਕੋਰਡਿੰਗ ਟੂ ਰੂਲਸ। ਪਰ ਜਿਹੜਾ ਹੈਗਾ ਕਿ ਉਹ ਐਮਰਜੈਂਸੀ ਕਿਉਂ ਲਗਾਈ, ਕਿਉਂ ਹੈ ਉਹ ਤਾਂ ਕਿ ਆਪਣੀ ਪਾਵਰ ਰੱਖਣ ਵਾਸਤੇ। ਔਰ ਜਿੱਥੇ ਤੱਕ ਹੈਗਾ ਕਿ ਇਹਨਾਂ ਦਾ ਕਿ ਕਿਸੇ ਇੰਟੈਲੀਜੈਂਟ ਬੰਦੇ ਦੀ ਸਵਾਮ ਸਿੰਘ ਵਰਗੇ ਦੀ ਐਡਵਾਈਸ ਮੰਨਣੀ ਆ ਕਿ ਨਹੀਂ, ਇਹ ਤਾਂ ਇੰਦਰਾ ਦਾ ਕੀ ਉਹਦੇ ਬਾਪੂ ਨੇ ਨਹੀਂ ਸੀ ਮੰਨੀ, ਜਦ ਇਹਨਾਂ ਦਾ ਹੈਗਾ ਕਿ ਉੱਥੇ ਗਏ ਸੀ ਸਮਝੌਤਾ ਕਰਨ ਪਾਕਿਸਤਾਨ ਦੇ ਨਾਲ, ਰਸ਼ੀਆ ਵਿੱਚ ਗਏ ਸੀ ਜਦ ਪਾਕਿਸਤਾਨ ਦੇ ਨਾਲ ਇਹ ਇੰਡੀਆ ਨੂੰ ਰਿਪ੍ਰੈਜੈਂਟ ਕਰਦੇ ਸੀ, ਪਾਕਿਸਤਾਨ ਨੂੰ ਪੁਸ਼ਾ ਪੁੱਟੋ ਰਿਪ੍ਰੈਜੈਂਟ ਕਰ ਰਿਹਾ ਸੀਗਾ। ਤੇ ਸਭ ਤੋਂ ਵੱਡਾ ਜਿਹੜਾ ਸੀਗਾ
ਉਹ ਕਨਾਲ ਵਾਟਰ ਦਾ ਇਸ਼ੂ ਸੀਗਾ ਰਿਵਰ ਵਾਟਰ ਦਾ, ਉਸ ਦੇ ਉੱਪਰ ਰੀਜ਼ਨੇਬਲੀ ਸਵਰਨ ਸਿੰਘ ਨੇ ਇੱਕ ਐਗਰੀਮੈਂਟ ਜਿਹੜਾ ਹੈਗਾ ਕਿ ਤਿਆਰ ਕਰ ਲਿਆ ਸੀਗਾ ਸਾਈਨ ਕਰਨ ਵਾਸਤੇ ਜੀ, ਤੇ ਪਰ ਉਹ ਹੈਗਾ ਕਿ ਉਦੋਂ ਸਵੇਰੇ ਸਵੇਰੇ ਉੱਥੇ ਮੀਟਿੰਗ 'ਚ ਵਿੱਚ ਜਾਣ ਤੋਂ ਪਹਿਲਾਂ ਜਿਹੜਾ ਹੈਗਾ ਕਿ ਉਹਦੇ ਪੀਏ ਦੇ ਹੱਥ ਆ ਗਿਆ, ਨਹਿਰੂ ਦਾ ਪੀਏ ਦਾ ਜਿਹੜਾ ਸੀਗਾ ਨਾਲ ਗਿਆ ਹੋਇਆ ਸੀਗਾ ਉਹਦੇ ਹੱਥ ਆ ਗਿਆ, ਤੇ ਉਹਨੇ ਜਿਹੜੇ ਹੈਗਾ ਕਿ ਇਹਨਾਂ ਦੇ ਜਿੰਨਾ ਪੇਪਰ ਸੀਗੇ ਸਵਰਨ ਸਿੰਘ ਦੇ ਹੱਥੋਂ ਛੀਨ ਲਏ, ਔਰ ਨਹਿਰੂ ਨੂੰ ਫੋਨ ਕੀਤਾ ਕਿ ਸਰਦਾਰ ਜੀ ਤਾਂ ਪਾਕਿਸਤਾਨ ਨਾਲ ਸਮਝੌਤਾ ਕਰੀ ਜਾਂਦੇ ਹੈਗੇ ਆ, ਤੇ ਜੇ ਨਾਲ ਹੈਗਾ ਕਿ ਉਹ ਨਹਿਰੂ ਨੇ ਉਸ ਵੇਲੇ ਕਿਹਾ ਕਿ ਨਥਿੰਗ ਡੂਇੰਗ, ਤੇ ਜੇ ਤੋਂ ਹੈਗਾ ਕਿ ਉਹ ਜਿਹੜੀ ਉਹ ਮੀਟਿੰਗ ਫੇਲ ਹੋ ਗਈ, ਜਿੱਥੋਂ ਸਾਰੇ ਜਿਹੜੇ ਹੈਗੇ ਕਿ ਇੰਡੀਆ ਪਾਕਿਸਤਾਨ ਦੇ ਜਿਹੜੇ ਮੁੱਦੇ ਹੈਗੇ ਆ ਵਾਧੇ ਗਏ, ਉਹ ਬੜਾ ਰੀਜ਼ਨੇਬਲ। ਬਿਲਕੁਲ ਸਤਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆ ਸਾਨੂੰ ਪੂਰਾ ਬੈਕਗਰਾਊਂਡ ਹਿਸਟੋਰੀਕਲ ਇਤਿਹਾਸਿਕ ਬੈਕਗਰਾਊਂਡ ਦਿੱਤਾ। ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਈਮੇਲਸ ਭੇਜਦੇ ਰਹਿੰਦੇ ਜੇ ਵੱਖਰੇ ਵੱਖਰੇ ਮਸਲਿਆਂ 'ਤੇ। ਜਿਹੜੀ ਗੱਲ ਤੁਸੀਂ ਸਰਦਾਰ ਸਵਰਨ ਸਿੰਘ ਬਾਰੇ ਕੀਤੀ ਉਹ ਬਹੁਤ ਕੰਮ ਦੀ ਗੱਲ ਆ, ਬਹੁਤ ਅਹਿਮ ਗੱਲ ਆ, ਬਹੁਤ ਮਹੱਤਵਪੂਰਨ ਚੀਜ਼ ਆ, ਕਿਉਂਕਿ ਹੁਣ ਇਹ ਵੀ ਪਤਾ ਲੱਗ ਰਿਹਾ ਵਾ ਕਿ ਜਦੋਂ ਐਮਰਜੈਂਸੀ ਲੱਗਣੀ ਸੀ, ਜਦੋਂ ਕੈਬਨਿਟ ਮੀਟਿੰਗ ਹੋਈ, ਅਤੇ ਉੱਥੇ ਸਿਰਫ ਇੱਕੋ ਤੋਂ ਇੱਕੋ ਇਨਸਾਨ ਨੇ ਉਸ ਦਾ ਵਿਰੋਧ ਕੀਤਾ ਕਿ ਐਮਰਜੈਂਸੀ ਨਹੀਂ ਲੱਗਣੀ ਚਾਹੀਦੀ, ਉਹਨਾਂ ਨੇ ਕਿਹਾ ਐਮਰਜੈਂਸੀ ਨਹੀਂ ਲੱਗਣੀ ਚਾਹੀਦੀ, ਬਾਕੀ ਸਾਰਿਆਂ ਨੇ ਮਿਸਿਸ ਗਾਂਧੀ ਨੂੰ ਇਹ ਕਿਹਾ ਕਿ ਤੁਸੀਂ ਐਮਰਜੈਂਸੀ ਲਾ ਦਿਓ, ਉਹ ਉਹਨਾਂ ਨੇ ਆਪਣੀ ਆਵਾਜ਼ ਇਸ ਦੇ ਖਿਲਾਫ਼ ਚੁੱਕੀ, ਉਹਨਾਂ ਕਿਹਾ ਕਿ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਵਾ ਕਿਉਂਕਿ ਤੁਹਾਡਾ ਇਹ ਕੋਰਟ ਦਾ ਫੈਸਲਾ ਵਾ ਔਰ ਕੋਰਟ ਦਾ ਫੈਸਲਾ ਤੁਹਾਨੂੰ ਓਨਰ ਕਰਨਾ ਚਾਹੀਦਾ ਵਾ। ਉਸ ਵੇਲੇ ਮਿਸਿਸ ਇੰਦਰਾ ਗਾਂਧੀ ਨੇ ਸਰਦਾਰ ਸਵਰਨ ਸਿੰਘ ਦੀ ਗੱਲ ਨਹੀਂ ਮੰਨੀ, ਬੜੀ ਅਫਸੋਸ ਦੀ ਗੱਲ ਆ, ਔਰ ਉਹਦੇ ਕਰਕੇ ਇੰਨਾ ਨੁਕਸਾਨ ਹੋ ਗਿਆ। ਸਰਦਾਰ ਸਵਰਨ ਸਿੰਘ ਨੇ ਸ਼ਾਇਦ 1984 'ਚ ਵੀ ਇਹੋ ਹੀ ਸਲਾਹ ਦਿੱਤੀ ਸੀ ਵੀ ਜੋ ਤੁਸੀਂ ਕਰਨ ਜਾ ਰਹੇ ਜੇ ਨਾ ਕਰੋ, ਲੇਕਿਨ ਉਦੋਂ ਵੀ ਉਹਨਾਂ ਦੀ ਗੱਲ ਨਹੀਂ ਮੰਨੀ ਗਈ। ਕਈ ਵਾਰ ਐਂ ਲੱਗਦਾ ਵੀ ਜਾਂ ਕੋਈ ਸਿਆਣੀ ਗੱਲ ਕਰਦਾ ਵਾ ਅਤੇ ਉਹ ਸਿਆਣੀ ਗੱਲ ਕਿਸੇ ਨੂੰ ਹੋਰ ਨੂੰ ਪਸੰਦ ਨਹੀਂ ਆਉਂਦੀ। ਕੁਝ ਦਿਨ ਪਹਿਲਾਂ ਅਸੀਂ ਗੱਲ ਕੀਤੀ ਸੀ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਭਾਰਤ 'ਚੋਂ ਪਲੈਨ ਕਿਉਂ ਕਰ ਰਹੀ ਹੈ, ਪੰਜਾਬ ਦੇ ਵਿੱਚੋਂ ਕਿਉਂ ਬਾਹਰ ਜਾ ਰਹੀ ਹੈ, ਬਾਹਰਲੇ ਮੁਲਕਾਂ 'ਚ ਕਿਉਂ ਜਾ ਰਹੀ ਹੈ। ਇਸ ਮਸਲੇ 'ਤੇ ਸਾਨੂੰ ਬਹੁਤ ਸਾਰੀਆਂ ਕਾਲਸ ਆਈਆਂ, ਮੈਂ ਕੱਲ੍ਹ ਵੀ ਦੋ ਕਾਲਸ ਬਹੁਤ ਸਾਰੀਆਂ ਈਮੇਲਸ ਆਈਆਂ, ਮੈਂ ਕੱਲ੍ਹ ਵੀ ਦੋ ਈਮੇਲਸ ਸਾਰੇ ਨਾਲ ਸ਼ੇਅਰ ਕੀਤੀ ਸੀ। ਇੱਕ ਮਿਸ਼ੀਗਨ ਸਟੇਟ ਤੋਂ ਮਸਕੀਗੋਨ ਸ਼ਹਿਰ ਤੋਂ ਕੁਲਵਿੰਦਰ ਸਿੰਘ ਰਾਏ ਨੇ ਵੀ ਇਸ ਮਸਲੇ 'ਤੇ ਆਪਣੇ ਵਿਚਾਰ ਸਾਨੂੰ ਭੇਜੇ ਆ। ਉਹਨਾਂ ਕਿਹਾ ਹੈ ਕਿ ਉਹ ਹਮੇਸ਼ਾ ਹੀ ਨੌਰਥ ਅਮੈਰੀਕਾ ਆਉਣ ਦਾ ਸੁਪਨਾ ਲੈਂਦੇ ਸੀ ਕਿਉਂਕਿ ਉਹਨਾਂ ਦੇ ਕੋਲ, ਉਹ ਕਹਿੰਦੇ ਨੇ ਕਿ ਉਹਨਾਂ ਕੋਲ ਬੜੀ ਥੋੜ੍ਹੀ ਜ਼ਮੀਨ ਸੀ, 2.5 ਕਿੱਲੇ ਜ਼ਮੀਨ ਸੀ, ਨੌਕਰੀਆਂ ਦੇ ਇੱਥੇ ਘਾਟ ਸੀ। ਸੋ ਇੱਥੇ ਫਿਰ ਉਹ ਕਹਿੰਦੇ ਨੇ ਕਿ ਉਹ ਮੈਰਿਜ ਬੇਸ 'ਤੇ 1994 'ਚ ਉੱਥੇ ਗਏ ਸਨ। ਉਸ ਦਿਨ ਸ਼ੋਅ ਦੌਰਾਨ ਉਹਨਾਂ ਕਿਹਾ ਵਾ ਕਿ ਇੱਕ ਲੇਡੀ ਕਾਲਰ ਨੇ ਕਿਹਾ ਸੀ ਕਿ ਬਹੁਤ ਸਾਰੇ ਮਾਂ ਬਾਪ ਜਿਹੜੇ ਆਪਣੇ ਬੱਚਿਆਂ ਨੂੰ ਹਾਇਰ ਸਟੱਡੀ ਵਾਸਤੇ ਉਤਸ਼ਾਹਿਤ ਨਹੀਂ ਕਰਦੇ। ਉਹਨਾਂ ਕਿਹਾ ਵਾ ਕਿ ਉਹ ਇਸ ਨਾਲ ਸਹਿਮਤ ਨਹੀਂ ਨੇ, ਬਹੁਤੇ ਮਾਂ ਬਾਪ ਜਿਹੜੇ ਆ ਉਹਨਾਂ ਦੇ ਖਿਆਲ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਗੀ ਕਿ ਉਹਨਾਂ ਦੇ ਬੱਚਿਆਂ ਵਾਸਤੇ ਕਿਹੜਾ ਕੋਰਸ ਫਾਇਦੇਮੰਦ ਆ, ਕਿਹੜਾ ਸਹੀ ਆ। ਉਹਨਾਂ ਦੱਸਿਆ ਕਿ ਉਹਨਾਂ ਨੂੰ ਯਾਦ ਹੈ ਕਿ ਜਦੋਂ ਉਹ ਇੰਜੀਨੀਅਰਿੰਗ ਕਰ ਰਹੇ ਸੀ, ਇਹਨਾਂ ਨੇ ਮੇਰੇ ਖਿਆਲ ਕੁਲਵਿੰਦਰ ਸਿੰਘ ਰਾਏ ਹੁਣਾਂ ਨੇ ਪਹਿਲਾਂ ਇੰਜੀਨੀਅਰਿੰਗ ਕੀਤੀ ਹੈ ਇੱਥੇ, ਜਦੋਂ ਇੰਜੀਨੀਅਰਿੰਗ ਕਰ ਰਹੇ ਸਨ ਤਾਂ ਉਹਨਾਂ ਕਿਹਾ ਕਿ ਬਹੁਤ ਸਾਰੇ ਉਹਨਾਂ ਦੇ ਨਾਲ ਦੇ ਜਿਹੜੇ ਸਟੂਡੈਂਟ ਸਨ ਉਹ ਉਸ ਫੀਲਡ ਦੀ ਸਟੱਡੀ ਦੇ ਵਿੱਚ ਉਹਨਾਂ ਦੀ ਕੋਈ ਦਿਲਚਸਪੀ ਨਹੀਂ ਸੀ। ਮੇਰੇ ਘਰਦਿਆਂ ਦੇ ਕਹਿਣ 'ਤੇ ਉਹਨਾਂ ਨੇ ਇੰਜੀਨੀਅਰਿੰਗ ਲੈ ਤਾਂ ਲਈ, ਪਰ ਉਹ ਬੇਸਿਕਲੀ ਇੰਜੀਨੀਅਰ ਨਹੀਂ ਸੀ ਬਣਨਾ ਚਾਹੁੰਦੇ, ਉਹਨਾਂ ਦਾ ਇੰਟਰਸਟ ਹੀ ਕੋਈ ਨਹੀਂ ਸੀ। ਹੁਣ ਅੱਜ ਕੱਲ੍ਹ ਉਹ ਕਹਿੰਦੇ ਨੇ ਕਿ ਇੰਟਰਨੈਟ ਦੇ ਜਿਹੜੇ ਆ ਉਹ ਬਹੁਤ ਲੋਕ ਹੁਸ਼ਿਆਰ ਆ, ਇੰਟਰਨੈਟ 'ਤੇ ਸਭ ਕੁਛ ਉਹਨਾਂ ਨੂੰ ਪਤਾ ਲੱਗ ਜਾਂਦਾ, ਸਭ ਕੁਛ ਹਾਸਿਲ ਆ, ਉੱਥੋਂ ਵੇਖ ਕੇ ਉਹ ਆਪਣੇ ਫੈਸਲੇ ਜਿਹੜੇ ਆ ਆਪੇ ਹੀ ਸਹੀ ਫੈਸਲੇ ਹੁਣ ਲੈ ਸਕਦੇ ਆ। ਉਹਨਾਂ ਕਿਹਾ ਕਿ ਇੱਕ ਹੋਰ ਕਾਲਰ ਨੇ ਉਦੋਂ ਜਿੱਦਣ ਇਹ ਡਿਸਕਸ਼ਨ ਹੋ ਰਹੀ ਸੀ ਉਦੋਂ ਕਿਹਾ ਸੀ ਕਿ ਬਹੁਤ ਸਾਡੇ ਜਿਹੜੇ ਲੋਕ ਆ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਬਹੁਤੇ ਮੁਲਕਾਂ ਦੇ ਵਿੱਚ ਜਾਂ ਵਿਆਹ ਕਰਾ ਕੇ ਬਹੁਤੇ ਮੁਲਕਾਂ 'ਚ ਆਉਂਦੇ ਆ, ਬਹੁਤ ਘੱਟ ਲੋਕਾਂ ਕੋਲ ਵਰਕ ਵੀਜ਼ਾ ਵਾ ਜਾਂ ਉਹਨਾਂ ਕੋਲ ਉਹ ਸਕਿੱਲਡ ਵਰਕਰ ਵੀਜ਼ਾ ਲੈ ਕੇ ਉੱਥੇ ਪਹੁੰਚਦੇ ਜੇ। ਉਹਨਾਂ ਦਾ ਖਿਆਲ ਹੈ ਕਿ ਉਹਨਾਂ ਦੇ ਆਪਣੇ ਪੰਜਾਬੀਆਂ ਦੇ ਮੁਕਾਬਲੇ ਦੇ ਵਿੱਚ ਹੋਰ ਜਿਹੜੇ ਲੋਕ ਸਾਊਥ ਇੰਡੀਆ ਵਗੈਰਾ ਤੋਂ ਜਿਹੜੇ ਜਾਂਦੇ ਆ ਉਹਨਾਂ ਸਾਰਿਆਂ ਦੇ ਕੋਲ H-1B ਵੀਜ਼ਾ ਯਾਨੀ ਸਕਿੱਲਡ ਵਰਕਰ ਵੀਜ਼ਾ ਲੈ ਕੇ ਉੱਥੇ ਆਉਂਦੇ ਆ। ਮੈਂ ਕੁਲਵਿੰਦਰ ਸਿੰਘ ਰਾਏ ਨਾਲ ਬਿਲਕੁਲ ਸਹਿਮਤ ਹਾਂ ਕਿ ਸਾਡੇ ਲੋਕਾਂ ਨੂੰ ਵੀ ਸਕਿੱਲ ਲੈਵਲ ਜਿਹੜਾ ਆਪਣਾ ਉਹ ਵਧਾਉਣ ਦੀ ਬਹੁਤ ਜ਼ਿਆਦਾ ਲੋੜ ਆ। ਮੈਨੂੰ ਪਤਾ ਵਾ ਅੱਜ ਦਾ ਮਸਲਾ ਜਿਹੜਾ ਵਾ ਬੇਸਿਕਲੀ ਐਮਰਜੈਂਸੀ ਦਾ ਮਸਲਾ ਅਸੀਂ ਡਿਸਕਸ ਕਰ ਰਹੇ ਹਾਂ ਕਿ ਕੀ ਐਮਰਜੈਂਸੀ ਤੋਂ ਅਸੀਂ ਸਹੀ ਸਬਕ ਲਏ ਕਿ ਇਹੋ ਜਿਹੀ ਚੀਜ਼ ਦੁਬਾਰਾ ਹੋ ਸਕਦੀ ਹੈ, ਪਰ ਮੈਂ ਇਹ ਈਮੇਲਸ ਇਸ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿਉਂਕਿ ਮੈਨੂੰ ਲਗਾਤਾਰ ਰੋਜ਼ ਕਿਸੇ ਨਾ ਕਿਸੇ ਮਸਲੇ 'ਤੇ ਈਮੇਲਸ ਆਉਂਦੀਆਂ ਰਹਿੰਦੀਆਂ ਵਾ। ਕੁਝ ਹੋਰ ਵੀ ਈਮੇਲਸ ਆਈਆਂ ਵਾ, ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰੂੰਗਾ, ਪਰ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਆਪਾਂ ਐਮਰਜੈਂਸੀ ਬਾਰੇ ਔਰ ਹੋਰ ਕੁਝ ਮਸਲਿਆਂ ਬਾਰੇ ਵਿਚਾਰ ਚਰਚਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਐਮਰਜੈਂਸੀ ਦੀ, ਜਿਹੜੀ 1975 ਤੋਂ ਲੈ ਕੇ 77 'ਚ ਇੰਡੀਆ ਦੇ ਵਿੱਚ ਲੱਗੀ ਸੀ।
ਕੀ ਐਮਰਜੈਂਸੀ ਵਰਗੇ ਹਾਲਾਤ ਦੁਬਾਰਾ ਬਣ ਸਕਦੇ ਆ ਔਰ ਕੀ ਅਸੀਂ ਉਸ ਵਾਕਿਆ ਤੋਂ ਉਸ ਘਟਨਾ ਤੋਂ ਸਹੀ ਸਬਕ ਲਏ ਆ ਇਸ ਗੱਲ ਦੇ ਉੱਤੇ ਅਸੀਂ ਵਿਚਾਰ ਕਰ ਰਹੇ ਹਾਂ ਕੁਝ ਸੱਜਣ ਸਾਡੇ ਨਾਲ ਜੁੜੇ ਆ ਦੇਖਦੇ ਹਾਂ ਉਹਨਾਂ ਦੇ ਕੀ ਵਿਚਾਰ ਨੇ ਹੈਲੋ ਹਾਂਜੀ ਸੰਧੂ ਸਾਹਿਬ ਹਾਂਜੀ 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 ਤੁਸੀਂ ਜੋ ਅੱਜ ਐਮਰਜੈਂਸੀ ਤੋਂ ਸਬਕ ਲੈਣ ਦੀ ਗੱਲ ਕੀਤੀ ਹੈ ਨਾ ਜੀ ਕੌਣ ਬੋਲ ਰਿਹਾ ਜੀ ਮੈਂ ਰਵਿੰਦਰ ਬੋਲ ਰਿਹਾ ਜੀ ਓਨਟਾਰੀਓ ਬਰੈਂਪਟਨ ਤੋਂ ਹਾਂਜੀ ਰਵਿੰਦਰ ਜੀ ਸਵਾਗਤ ਹੈ ਦੱਸੋ ਕੀ ਕਹਿਣਾ ਚਾਹੁੰਦੇ ਜੀ ਮੈਂ ਸਬਕ ਤੇ ਕਹਿਣਾ ਚਾਹੁੰਦਾ ਜੀ ਸਬਕ ਲੈਸਨ ਹਾਂਜੀ ਆਪਣੇ ਜੀ ਬੁੱਲੇ ਸ਼ਾਹ ਨੇ ਲਿਖਿਆ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁਨਤ ਹੋਤੀ ਸਭ ਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਬੀਜੇਪੀ ਜਾਂ ਇਹਨਾਂ ਨੇ ਹਿੰਦੁਸਤਾਨ ਨੇ ਕੋਈ ਸਬਕ ਲਿਆ ਇਸ ਗੱਲ ਤੋਂ ਤੇ ਅਡਵਾਨੀ ਜੀ ਨੇ ਆਪਣੀ ਕਿਤਾਬ ਲਿਖੀ ਆ ਬਲੂ ਸਟਾਰ ਐਕਸ਼ਨ ਬਾਰੇ ਕੀ ਬਾਦਲ ਸਾਹਿਬ ਨੇ ਕੋਈ ਸਬਕ ਲਿਆ ਜੋ ਸਬਕ ਲੈ ਰਹੇ ਆ ਅੱਜ ਤੁਸੀਂ ਵੀ ਫੇਵਰ ਕਰ ਰਹੇ ਸੀਗੇ ਇਹਨਾਂ ਨੇ ਸਬਕ ਲੈ ਰਹੇ ਆ ਰਾਮਦੇਵ ਦੇ ਯੋਗਾ ਤੋਂ ਜੀ ਮੈਂ ਕਹਿੰਦਾ ਵੀ ਜਿਹੜਾ ਹਾਰਡ ਵਰਕ ਆ ਉਹਦੇ ਲਈ ਇਹ ਸੈਂਸਲੈਸ ਹੈ ਬਿਲਕੁਲ ਇਹ ਸਬਕ ਲੈ ਰਹੇ ਹਾਂ ਜੀ ਅੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਹਰਬਾਨੀ ਮਿਹਰਬਾਨੀ ਰਵਿੰਦਰ ਜੀ ਬਹੁਤ ਬਹੁਤ ਮਿਹਰਬਾਨੀ ਇਨਫੈਕਟ ਇੱਕ ਹੋਰ ਸੱਜਣ ਸਾਡੇ ਨਾਲ ਨੇ ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ ਇਸ ਸਾਰੇ ਮਸਲੇ ਐਮਰਜੈਂਸੀ ਦੇ ਮਸਲੇ ਤੇ ਹੈਲੋ ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ ਮੈਂ ਚਰਨਜੀਤ ਸਿੰਘ ਘੁੰਮਰਾਲਾ ਬੋਲ ਰਿਹਾ ਜੀ ਹਾਂਜੀ ਹਾਂਜੀ ਚਰਨਜੀਤ ਜੀ ਸਵਾਗਤ ਹੈ ਸ਼ੋਅ ਦੇ ਵਿੱਚ ਮੈਨੂੰ ਤੁਹਾਡੀ ਈਮੇਲ ਮਿਲ ਗਈ ਆ ਜਿਹੜੇ ਮਸਲੇ 'ਤੇ ਤੁਸੀਂ ਮੈਨੂੰ ਭੇਜੀ ਆ ਕਿ ਪੰਜਾਬ ਦੀ ਜਿਹੜੀ ਗਵਰਨੈਂਸ ਆ ਇਹਦੇ 'ਤੇ ਜੇ ਕਿਸੇ ਨੇ ਫੀਡਬੈਕ ਦੇਣੀ ਆ ਉਹ ਕਿਵੇਂ ਦੇਣੀ ਆ ਮੈਂ ਉਹ ਮਸਲਾ ਕਿਸੇ ਦਿਨ ਹੋਰ ਲੈ ਕੇ ਆਊਂਗਾ ਪਰ ਐਮਰਜੈਂਸੀ 'ਤੇ ਤੁਹਾਡਾ ਕੀ ਵਿਚਾਰ ਆ ਟਾਈਮ ਤੁਹਾਡੇ ਕੋਲ ਨਾ ਥੋੜ੍ਹਾ ਹੈਗਾ ਅਤੇ ਮੈਂ ਬਰੀਫ 'ਚ ਇਹ ਕਹਿਣਾ ਚਾਹੁੰਦਾ ਵਾਂ ਜੀ ਕਿ ਜਿਹੜੇ ਸੰਵਿਧਾਨ ਬਣਾਇਆ ਜਿਹਨਾਂ ਬੰਦਿਆਂ ਨੇ ਜੀ ਉਹਨਾਂ ਨੇ ਉਹ ਸਿਸਟਮ ਬਦਲਿਆ ਰੱਖਿਆ ਅਤੇ ਅੰਗਰੇਜ਼ਾਂ ਦਾ ਘੁੰਮ ਅੰਗਰੇਜ਼ਾਂ ਦਾ ਸਾਰਾ ਕੁਝ ਰੱਖਿਆ ਸਿਸਟਮ ਬਦਲਿਆ ਨਹੀਂ ਜੀ ਅੱਛਾ ਸਿਸਟਮ ਬਦਲਣ ਲਈ ਕਿੱਥੋਂ ਸੋਚ ਸੇਧ ਲਈ ਜਾਵੇ ਇਹਦੇ ਲਈ ਤੁਹਾਡੇ ਕੋਲ ਅਮਰੀਕਾ ਦਾ ਸਾਡੇ ਕੋਲ ਸੰਵਿਧਾਨ ਸਾਹਮਣੇ ਹੈਗਾ ਵਾ ਜੀ ਇੱਥੇ ਅਮਰੀਕਾ ਦੇ ਵਿੱਚ ਜੇ ਸੋਧ ਕਰਨੀ ਹੋਵੇ ਸੰਵਿਧਾਨ 'ਤੇ ਇੱਥੇ ਸਾਰਾ ਦੇਸ਼ ਵੋਟਾਂ ਪਾਉਂਦਾ ਵਾ ਅਤੇ ਫਿਰ ਸੋਧ ਹੁੰਦੀ ਆ ਉੱਥੇ ਇੰਡੀਆ 'ਚ ਪਾਰਲੀਮੈਂਟ ਜਿੱਤਣ 5 ਸਾਲ ਦੀ ਉਮਰ ਵੀ ਕਰੀ ਜਾਂਦੇ ਆ ਮੈਜੋਰਿਟੀ ਵਾਲੇ ਜੀ ਲੋਕਾਂ ਨੂੰ ਪੁੱਛਦੇ ਨਹੀਂ ਇੱਥੇ ਅਮਰੀਕਾ 'ਚ ਕਈ ਸੋਧਾਂ ਹੋਈਆਂ ਸੰਵਿਧਾਨ 'ਚ ਅਜੇ ਤੱਕ ਇੱਥੇ ਦੂਜੀ ਗੱਲ ਇਹ ਆ ਵੀ ਇੱਥੇ ਰੀਕਾਲ ਕੋਈ ਨਹੀਂ ਹੈਗਾ ਇੰਡੀਆ ਦੇ ਵਿੱਚ ਜਿਹੜੇ ਬੰਦੇ ਜੋ ਮਰਜ਼ੀ ਕਰੀ ਜਾਂਦੇ ਆ ਤੁਸੀਂ ਵਾਪਸ ਨਹੀਂ ਬੁਲਾ ਸਕਦੇ ਇਸ ਕਰਕੇ ਇਹ ਜਿਹੀਆਂ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਸਾਡੇ ਹਿੰਦੁਸਤਾਨ ਦੇ ਵਿੱਚ ਹੋਣੀਆਂ ਚਾਹੀਦੀਆਂ ਵਾ ਤਾਂ ਹੀ ਲੋਕਾਂ ਨੂੰ ਜਿਹੜੀ ਡੈਮੋਕ੍ਰੇਸੀ ਦਾ ਜਾਂ ਨਿੱਘ ਮਿਲ ਸਕਦਾ ਵਾ ਲੋਕਾਂ ਨੂੰ ਰਾਈਟ ਟੂ ਫੂਡ ਹੈਨੀ ਗਾ ਰਾਈਟ ਟੂ ਐਜੂਕੇਸ਼ਨ ਕਾਫੀ ਰਹਿੰਦੀ ਆ ਹਾਂਜੀ ਬੇਰੁਜ਼ਗਾਰੀ ਭੱਤਾ ਕੋਈ ਨਹੀਂ ਮਿਲਦਾ ਲੋਕ ਸੁਇਸਾਈਡ ਕਰ ਰਹੇ ਨੇ ਕਿਸਾਨਾਂ ਨੂੰ ਕੋਈ ਨਹੀਂ ਪੁੱਛਦਾ ਇੱਥੇ ਸਾਰੀ ਦੁਨੀਆਂ ਵਿੱਚ ਜੇ ਬੰਦੇ ਨੂੰ ਰੁਜ਼ਗਾਰ ਨਾ ਹੋਵੇ ਤੇ ਉਹਦੀ ਸਪੋਰਟ ਗੌਰਮੈਂਟ ਕਰਦੀ ਹੈ ਉਹਨੂੰ ਖਾਣ ਵਾਸਤੇ ਫੂਡ ਬਿਲਕੁਲ ਬਿਲਕੁਲ ਚਰਨਜੀਤ ਗੁਮਟਾਲਾ ਜੀ ਤੁਸੀਂ ਸਹੀ ਕਿਹਾ ਕਿ ਸਾਡੇ ਇੱਥੇ ਸਰਕਾਰਾਂ ਨੂੰ ਲੋਕਾਂ ਨੂੰ ਬੇਸਿਕ ਸਹੂਲਤਾਂ ਰਾਈਟ ਟੂ ਐਜੂਕੇਸ਼ਨ ਰਾਈਟ ਟੂ ਫੂਡ ਰਾਈਟ ਟੂ ਇੰਪਲੋਇਮੈਂਟ ਵੱਲ ਜਾਣਾ ਚਾਹੀਦਾ ਵਾ ਸਾਡੇ ਸੰਵਿਧਾਨ ਦੇ ਵਿੱਚ ਰਾਈਟ ਟੂ ਰੀਕਾਲ ਦਾ ਸਿਸਟਮ ਵੀ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਬਣਾਉਣਾ ਚਾਹੀਦਾ ਵਾ ਲੇਕਿਨ ਜਿਹੜੀ ਤੁਸੀਂ ਗੱਲ ਇਹ ਕਹੀ ਆ ਕਿ ਸਾਨੂੰ ਅਮੈਰੀਕਾ ਦੇ ਵਿੱਚ ਜੇ ਕਾਨੂੰਨ ਦੇ ਵਿੱਚ ਜੇ ਸੰਵਿਧਾਨ ਦੇ ਵਿੱਚ ਕੋਈ ਸੋਧ ਕਰਨੀ ਆ ਤਾਂ ਲੋਕ ਜਿਹੜੇ ਆ ਉਹਨਾਂ ਦੀ ਰਾਏ ਲੈ ਕੇ ਹੀ ਸੋਧ ਹੋ ਸਕਦੀ ਹੈ ਥੋੜ੍ਹਾ ਜਿਹਾ ਉਹਦੇ 'ਚ ਫਰਕ ਇਹ ਆ ਕਿ ਸਾਡੇ ਇੱਥੇ ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ ਆ ਅਤੇ ਅਮੈਰੀਕਾ 'ਚ ਤੁਹਾਡੇ ਉੱਥੇ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਹੈ ਸੋ ਦੋਵਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ ਕੁਝ ਚੀਜ਼ਾਂ ਆਪਾਂ ਇੱਕ ਦੂਜੇ ਤੋਂ ਜ਼ਰੂਰ ਸਿੱਖ ਸਕਦੇ ਹਾਂ ਲੇਕਿਨ ਸਾਡੇ ਵੀ ਇੱਥੇ ਸੋਧ ਜਿਹੜੀ ਆ ਉਹਦੇ ਕੋਲ ਪਾਰਲੀਮੈਂਟ ਕੋਲ ਐਬਸਲੂਟ ਪਾਵਰ ਇੱਕ ਸਿੰਪਲ ਮੈਜੋਰਿਟੀ ਹੈ ਜੇ ਤੁਹਾਡੀ ਤਾਂ ਉਹਦੇ ਕੋਲ ਐਬਸਲੂਟ ਪਾਵਰ ਨਹੀਂ ਹੈ ਇਨਫੈਕਟ ਜੇ ਨੋਰਮਲ ਤੁਸੀਂ ਅਮੈਂਡਮੈਂਟਸ ਤੇ ਸੰਵਿਧਾਨ ਦੇ ਵਿੱਚ ਲਿਆ ਸਕਦੇ ਜੇ ਲੇਕਿਨ ਜੇ ਕੋਈ ਇਹੋ ਜਿਹੀ ਚੀਜ਼ ਤੁਸੀਂ ਉਹਦੀ ਸੋਧ ਲਿਆਉਣੀ ਆ ਜਿਹੜੀ ਬੇਸਿਕ ਸਟਰਕਚਰ ਨਾਲ ਸੰਬੰਧਿਤ ਆ ਅਤੇ ਫਿਰ ਉਹਦੇ ਵਾਸਤੇ ਇੱਕ ਪਰਟੀਕੁਲਰ ਟਾਈਪ ਦੀ ਮੈਜੋਰਿਟੀ ਤੁਹਾਡੀ ਜਿੰਨੇ ਚਿਰ ਤੱਕ ਨਾ ਹੋਵੇ 3/4 ਮੈਜੋਰਿਟੀ ਨਾ ਹੋਵੇ ਔਰ ਉਸ ਤੋਂ ਬਾਅਦ ਵੀ ਇੱਕ ਸਿਸਟਮ ਫੋਲੋ ਨਾ ਕੀਤਾ ਜਾਵੇ ਤਾਂ ਬੇਸਿਕ ਸਟਰਕਚਰ ਦੇ ਵਿੱਚ ਚੇਂਜ ਨਹੀਂ ਆ ਸਕਦੀ ਸੋ ਸਾਡੇ ਇੱਥੇ ਚੈੱਕਸ ਐਂਡ ਬੈਲੈਂਸਿਸ ਹੈ ਜ਼ਰੂਰ ਲੇਕਿਨ ਕਈ ਵਾਰ ਉਹ ਚੈੱਕਸ ਐਂਡ ਬੈਲੈਂਸਿਸ ਨੂੰ ਨਜ਼ਰਅੰਦਾਜ਼ ਲੋਕ ਕਰ ਲੈਂਦੇ ਆ ਜਾਂ ਉਹਨਾਂ ਨੂੰ ਕੋਈ ਨਾ ਕੋਈ ਢੰਗ ਤਰੀਕਾ ਲੱਭ ਲੈਂਦੇ ਆ ਉਹਨਾਂ ਨੂੰ ਸਰਕਮਵੈਂਟ ਕਰਨ ਦਾ ਉਹਨਾਂ ਨੂੰ ਨਜ਼ਰਅੰਦਾਜ਼ ਕਰਨ ਦਾ ਸੋ ਇਹਦੇ ਵਿੱਚ ਮੇਰੇ ਖਿਆਲ ਇੱਕ ਲੋਕਾਂ ਦੇ ਵਿੱਚ ਬੇਸਿਕ ਜਿੰਨੇ ਚਿਰ ਤੱਕ ਲੋਕਤੰਤਰ ਦੀ ਟਰੈਡੀਸ਼ਨ ਬੇਸਿਕ ਟਰੈਡੀਸ਼ਨ ਨਹੀਂ ਆਉਂਦੀ ਉਹਨਾਂ ਚਿਰ ਤੱਕ ਇਹੋ ਜਿਹੀਆਂ ਜਿਹੜੀਆਂ ਪ੍ਰੋਬਲਮਸ ਆ ਕ੍ਰਿਤੀਆਂ ਜਿਹੜੀਆਂ ਵਾ
ਉਹ ਆਪਣੇ ਵਿੱਚ ਜ਼ਰੂਰ ਰਹਿਣਗੀਆਂ। ਅਗਲੇ ਕਾਲਰ ਮੈਂ ਲੈਣ ਤੋਂ ਪਹਿਲਾਂ, ਉਹਨਾਂ ਦੀ ਗੱਲ ਸੁਣਨ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਕੱਲ੍ਹ ਜਿਹੜਾ ਮਸਲਾ ਆਪਾਂ ਵਿਚਾਰਾਂਗੇ ਉਹ ਇਹ ਹੈ ਕਿ ਭਾਜਪਾ ਦੀ ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਸੀ ਉਹ ਫੇਲ ਹੁੰਦੀ ਨਜ਼ਰ ਆਉਂਦੀ ਹੈ, ਕਿਉਂਕਿ ਭਾਜਪਾ ਦੀਆਂ 3-4 ਜਿਹੜੀਆਂ ਮੰਤਰੀ ਨੇ ਉਹਨਾਂ ਦੇ ਖਿਲਾਫ ਬਹੁਤ ਸੀਰੀਅਸ ਐਲੀਗੇਸ਼ਨ ਲੱਗੀਆਂ ਵਾ, ਉਹਨਾਂ ਦੇ ਖਿਲਾਫ ਕਰਪਸ਼ਨ ਦੀਆਂ ਐਲੀਗੇਸ਼ਨਸ ਵੀ ਆ, ਉਹਨਾਂ ਦੇ ਖਿਲਾਫ ਝੂਠ ਬੋਲਣ ਦੀਆਂ ਐਲੀਗੇਸ਼ਨਸ ਵੀ ਆ। ਸੋ ਕੀ ਜਿਹੜੀ ਭਾਜਪਾ ਦੀ ਜਿਹੜੀ ਮੁਹਿੰਮ ਸੀ ਭ੍ਰਿਸ਼ਟਾਚਾਰ ਦੇ ਖਿਲਾਫ, ਕਿਉਂਕਿ ਮੋਦੀ ਸਾਹਿਬ ਨੇ ਕਿਹਾ ਸੀ ਵੀ ਨਾ ਮੈਂ ਖਾਣਾ ਅਤੇ ਨਾ ਮੈਂ ਖਾਣ ਦੇਣਾ, ਕੀ ਉਹ ਮੁਹਿੰਮ ਜਿਹੜੀ ਆ ਉਹ ਕਮਜ਼ੋਰ ਹੁੰਦੀ ਨਜ਼ਰ ਆਉਂਦੀ ਆ? ਇਹ ਮਸਲਾ ਆਪਾਂ ਕੱਲ੍ਹ ਡਿਟੇਲ ਦੇ ਵਿੱਚ ਵਿਚਾਰਾਂਗੇ, ਕਿਉਂਕਿ ਮੈਨੂੰ ਡਿਮਾਂਡ ਆਈ ਸੀ ਵੀ ਮੈਂ ਇੱਕ ਦਿਨ ਪਹਿਲਾਂ ਹੀ ਮਸਲਾ ਦੱਸ ਦੇਵਾਂ। ਸੋ ਕੱਲ੍ਹ ਆਪਾਂ ਇਹ ਮਸਲਾ ਭਾਜਪਾ ਦੇ ਬਾਰੇ ਇੱਕ ਵਿਚਾਰ ਚਰਚਾ ਡਿਟੇਲ ਦੇ ਵਿੱਚ ਕਰਾਂਗੇ। ਇੱਕ ਕਾਫੀ ਸਾਰੀਆਂ ਈਮੇਲਸ ਵੀ ਮੈਨੂੰ ਆਈਆਂ ਵਾ, ਪਰ ਮੇਰੇ ਖਿਆਲ ਸਮਾਂ ਈਮੇਲਸ ਲੈਣ ਦਾ ਨਹੀਂ, ਔਰ ਮੈਂ ਜਿਹੜੇ ਲੋਕ ਸਾਡੇ ਨਾਲ ਜੁੜੇ ਆ ਪਹਿਲਾਂ ਉਹਨਾਂ ਦੀ ਗੱਲ ਸੁਣਨੀ ਚਾਹੁੰਦਾ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਤਿੰਦਰ ਬੋਲ ਰਿਹਾ ਜੀ ਸਿੰਧੀ ਤੋਂ। ਮੈਂ ਤੁਹਾਨੂੰ ਈਮੇਲ ਵੀ ਭੇਜਦਾ ਰਹਿੰਦਾ ਕਦੀ ਕਦੀ। ਹਾਂਜੀ ਹਾਂਜੀ ਜਤਿੰਦਰ ਜੀ, ਮੈਂ ਤੁਹਾਡੀ ਹੁਣੇ ਈਮੇਲ ਦਾ ਵੀ ਜ਼ਿਕਰ ਕੀਤਾ ਵਾ ਜਿਹੜਾ ਤੁਸੀਂ ਐਮਰਜੈਂਸੀ ਬਾਰੇ ਭੇਜੀ ਹੈ, ਦੱਸੋ ਕੀ ਵਿਚਾਰ ਰੱਖਣੇ ਚਾਹੁੰਦੇ ਜੀ? ਮੈਂ ਐਕਚੁਅਲੀ ਹੁਣੇ ਘਰੇ ਆਇਆ, ਮੈਂ ਤੁਹਾਡਾ ਕਾਫੀ ਸ਼ੋਅ ਹੁਣੇ ਦੇਖਣਾ ਸ਼ੁਰੂ ਕੀਤਾ। ਨਹੀਂ ਨਹੀਂ, ਮੈਂ ਉਹ ਈਮੇਲ ਦਾ ਜ਼ਿਕਰ ਆਲਰੇਡੀ ਕਰਤਾ ਵਾ ਕਿ ਇਹਦੇ ਨਾਲ ਕੁਝ ਜ਼ਰੂਰ ਫਾਇਦਾ ਹੋਇਆ, ਪਰ ਜੇ ਐਮਰਜੈਂਸੀ ਤੋਂ ਕੁਝ ਦਿਨਾਂ ਬਾਅਦ ਹੀ ਜੇ ਉਹ ਮਿਸਿਜ਼ ਇੰਦਰਾ ਗਾਂਧੀ ਨੂੰ ਚੁੱਕ ਦਿੰਦੀ ਤਾਂ ਉਹਨਾਂ ਨੂੰ ਉਹਦਾ ਫਾਇਦਾ ਹੋ ਸਕਦਾ ਸੀ, ਔਰ ਹੁਣ ਵੀ ਲੋਕਾਂ ਨੂੰ ਵੋਟ ਪਾਉਣ ਲੱਗਿਆਂ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਇਸ ਤੋਂ ਇਲਾਵਾ ਹੋਰ ਵੀ ਕੁਝ ਕਹਿਣਾ ਚਾਹੁੰਦੇ ਜੇ? ਨਹੀਂ, ਬਸ ਇਹੀ ਜੀ ਵੀ ਸਾਡੇ ਹੀਰੋ ਵਰਸ਼ਿਪਿੰਗ ਤੇ ਫੈਮਿਲੀਵਾਦ ਬਹੁਤ ਜ਼ਿਆਦਾ, ਉਹ ਕਿਉਂਕਿ ਜਿਹੜੇ ਵੀ ਪਰਿਵਾਰ ਦੇ ਪਿੱਛੇ ਲੱਗ ਜਾਂਦੇ ਆ ਉੱਥੇ ਹੀ ਲੱਗੇ ਰਹਿੰਦੇ ਆ, ਨੌਰਥ ਇੰਡੀਆ ਨੂੰ ਜ਼ਿਆਦਾ, ਸਾਊਥ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਵਾ। ਤੁਸੀਂ ਵੇਖਿਆ ਕਿ ਹੁਣੇ ਜੈ ਲਲਿਤਾ ਤਾਮਿਲਨਾਡੂ ਦੀ ਚੀਫ ਮਿਨਿਸਟਰ ਦੇ ਉੱਤੇ ਕੁਝ ਐਲੀਗੇਸ਼ਨਸ ਲੱਗੀਆਂ ਸਨ, ਕਰੀਬ 200 ਬੰਦਿਆਂ ਨੇ ਖੁਦਕੁਸ਼ੀ ਕਰ ਲਈ। ਸ਼ੁਕਰੀਆ ਵੀ ਪੰਜਾਬ 'ਚ ਇਸ ਪਾਸੇ ਖੁਦਕੁਸ਼ੀਆਂ ਦੇ ਹੋਰ ਕਾਰਨ ਤਾਂ ਜ਼ਰੂਰ ਨੇ, ਪਰ ਇਸ ਕਰਕੇ ਖੁਦਕੁਸ਼ੀ ਇੱਥੇ ਕੋਈ ਨਹੀਂ ਕਰਦਾ, ਇੱਥੇ ਲੋਕਾਂ ਨੂੰ ਆਪਣੀ ਜਾਨ ਬਹੁਤ ਪਿਆਰੀ ਆ। ਇੱਕ ਹੋਰ ਸੱਜਣ ਨੇ ਸਾਡੇ ਨਾਲ, ਉਹਨਾਂ ਦੀ ਗੱਲ ਸੁਣ ਕੇ ਫਿਰ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਹੈਲੋ, ਹੈਲੋ, ਹਾਂਜੀ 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 ਹਾਂਜੀ, ਮੈਂ ਨਰਿੰਦਰ ਸਿੰਘ ਬੋਲਣਾ ਜੀ ਕੈਲੀਫੋਰਨੀਆ। ਹਾਂਜੀ ਹਾਂਜੀ ਨਰਿੰਦਰ ਸਿੰਘ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਹਾਂਜੀ, ਮੈਂ ਕਹਿਣਾ ਚਾਹੁੰਦਾ ਜੀ, ਐਮਰਜੈਂਸੀ ਤੋਂ ਤਾਂ ਸਬਕ ਪਤਾ ਨਹੀਂ ਲਿਆ ਹੈ ਕਿ ਨਹੀਂ ਲਿਆ, ਪਰ ਡੈਮੋਕ੍ਰੇਸੀ ਦਾ ਤਾਂ ਹੀ ਫਾਇਦਾ ਹੋ ਸਕਦਾ ਹੈ ਜੇ ਸਭ ਤੋਂ ਪਹਿਲਾਂ ਐਜੂਕੇਸ਼ਨ ਹੋਵੇ ਆਮ ਜਨਤਾ 'ਚ ਤੇ ਰੋਟੀ ਹੋਵੇ। ਜੇ ਭੁੱਖੇ ਅੱਗੇ ਕੋਈ ਵੀ ਬਾਤ ਪਾਓ ਤੇ ਉਹ ਆਖੇਗਾ ਟੋਕ ਚਾਹੀਦਾ, ਤੇ ਉਹ ਗੱਲ ਹੈ ਜੀ। ਬਿਲਕੁਲ, ਭਾਵੇਂ ਕੋਈ ਵੀ ਕਾਨੂੰਨ ਬਣ ਜਾਏ, ਕਿੰਨੇ ਵੀ ਜਿੰਨਾ ਚਿਰ ਐਜੂਕੇਸ਼ਨ ਤੇ ਰੋਟੀ ਨਹੀਂ ਹੁੰਦੀ ਉਨਾ ਚਿਰ ਕਿਸੇ ਗੱਲ ਦਾ ਫਾਇਦਾ ਹੋਣਾ। ਫਿਲਮਾਂ ਵੀ ਬਣੀਆਂ ਨੇ ਜੀ, ਰੋਟੀ ਕੱਪੜਾ ਔਰ ਮਕਾਨ, ਔਰ ਇਹ ਪੋਲੀਟੀਕਲ ਸਲੋਗਨ ਵੀ ਇਹ ਕਾਫੀ ਦੇਰ ਬਣੇ ਰਹੇ ਆ। ਸੋ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਇਨਫੈਕਟ ਰੋਟੀ ਜਿਹੜੀ ਆ ਔਰ ਐਜੂਕੇਸ਼ਨ ਜਿਹੜੀ ਬੇਸਿਕ ਰਿਕੁਆਇਰਮੈਂਟਸ ਜਿਹੜੀਆਂ ਲੋਕਾਂ ਦੀਆਂ ਉਹ ਪੂਰੀਆਂ ਹੋਣੀਆਂ ਬਹੁਤ ਜ਼ਰੂਰੀ ਨੇ। ਕਿਉਂਕਿ ਹੁਣ ਸਮਾਂ ਖਤਮ ਹੋ ਰਿਹਾ, ਸੋ ਅੱਜ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਆਪਾਂ ਕੱਲ੍ਹ ਫਿਰ ਮਿਲਾਂਗੇ, ਔਰ ਕੱਲ੍ਹ ਆਪਾਂ ਗੱਲ ਕਰਾਂਗੇ ਬੀਜੇਪੀ ਦੀ ਔਰ ਬੀਜੇਪੀ ਵੱਲੋਂ ਚਲਾਈ ਜਾ ਰਹੀ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਦੀ। ਸੋ ਹੁਣ ਦਿਓ ਮੈਨੂੰ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।